अंगद दोख निकंदन अमरदास गुर हृदय श्री गुरु राम दास गुण गावो श्री अर्जन विघ्नन के नाशक विघ्नन के नाशक श्री हर गोविंद शोभ सुमत प्रकाशक श्री हर राय नमो कर जोरी नमो कर जोरी हर कृष्ण मनाए बहोरी गुरु तेग बहादुर परम केर पाला परम केर पाला श्री गुरु गोविंद सिंह विसाला तरों धरा पर पुन पुन सीसा पुन पुन सीसा बंद हो बार बार जिसमें अमृत ज्ञान है माणक भगत बैराग श्री गुरु ग्रंथ साहिब उदद बंदों कार्य अनुराग एकंकार सतगुरु तेह प्रसाद सच हो वाहे गुरु जी की फतेह विघ्न विनाशन सोए धन धन सच्चे पातशाह गरीब नवाज अंतरजामी दीन दुनिया दे मालिक चबर शतर तखत दे मालिक समरथ गुरु प्रतख गुरु दीन दयाल कृपाल अंतरजामी पूरन पार ब्रह्म परमेश्वर वाहिगुरु अकाल पुरख स्वरूप सच्चे पातशाह दासा गरीबां दा सदा ही भला करन वाले दया करन वाले मेहर करन वाले बख्शिशां करन वाले हाजरा हजूर जहरा जहूर सर्ब कला भरपूर लोक परलोक विच इज्जत रखण वाले पत रखण वाले सतगुरु सच्चे पातशाह बाणी रूप गुरु समरथ गुरु प्रतख गुरु दीन दयाल कृपाल मुकत भुगत जुगत दे दाते सच्चे पातशाह सदा ही सहाई होण वाले बख्शिंद सच्चे पातशाह राजन के राजा महाराजन के महाराजा चबर शतर तखत दे मालिक धन धन सतगुरु श्री गुरु ग्रंथ साहिब जी महाराज धन धन श्री गुरु ग्रंथ साहिब जी महाराज सब सिख संगत बड़े ही प्रेम नाल दोवें हाथ जोड़ के उच्चारण करो जी धन धन श्री गुरु ग्रंथ साहिब जी महाराज धन धन श्री गुरु ग्रंथ साहिब जी साखी विच एक अजीब ही कौतक गुरु जी ने वरताउणा जी अजीब ही कौतक जी हो सकदा तुसां पहलां इह गल्लां ना भी सुणियां होण जी ਇਹ ਗੱਲ ਨਾ ਜੀ ਮੈਂ ਪਹਿਲਾਂ ਵੀ ਇੱਕ ਵਾਰੀ ਬੋਲ ਬੈਠਾ ਤੇ ਦੁਬਈ ਤੋਂ ਇੱਕ ਬੰਦਾ ਆਇਆ ਕਹਿਣ ਲੱਗਾ ਮੈਂ ਕਥਾ ਸੁਣੀ ਤੇ ਮੈਂ ਕਿਹਾ ਵੀ ਇਹ ਤੇ ਗੱਲ ਗਲਤ ਕਹਿਣ ਦਿਆ ਪਹਿਲੇ ਦਿਨ ਹੀ ਕਥਾ ਸੁਣੀ ਸੀ ਜੀ ਤੇ ਮੈਂ ਇਹ ਸ਼ਬਦ ਕਹਿ ਬੈਠਾ ਵੀ ਹੋ ਸਕਦਾ ਤੁਸੀਂ ਨਾ ਸੁਣਿਆ ਹੋਏ ਜੀ ਇਹ ਜੀ ਗੱਲ ਤੇ ਕਹਿੰਦਾ ਵੀ ਮੈਂ ਸ਼ੰਕਾ ਕਰ ਲਈ ਵੀ ਇਹ ਗਿਆਨੀ ਕੀ ਬੋਲੀ ਜਾਂਦਾ ਹੈ ਮੈਂ ਸਾਰਾ ਕੁਝ ਹੀ ਸੁਣਿਆ ਕਹਿਣ ਲੱਗਾ
हाँ जी वो कि तो पहला भी सूर्य प्रकाश ग्रंथ की लड़ीवार कथा सुन चुका होगा जी। वो कहिंदा भी मैं ते सारा कुछ सुनिया ते कहिंदा भी सुनिया नहीं तुसीं पहला जी। कहन लगा जदों मैं ध्यान नाल गल सुनी ते वाकई गुरु की सिफत बड़ी मिठी लगी। कहन लगा इउं लगा जिवें पहली वारी यह गल सुनी होए जी। ते कई ते कथा सुनी पहली वारी रहे ना जी, उन्हां नूं पता ही होण लग रहा जी। सो आओ सब सिख संगतां जोड़ो हाथ ते आखो धन गुरु तेग बहादुर साहिब जी महाराज, श्री गुरु तेग बहादुर साहिब जी महाराज, धन धन श्री गुरु तेग बहादुर साहिब जी महाराज, धन धन श्री गुरु तेग बहादुर साहिब, धन धन श्री गुरु तेग बहादुर साहिब जी महाराज, धन श्री गुरु तेग बहादुर साहिब, धन धन श्री गुरु तेग बहादुर साहिब जी महाराज, धन श्री गुरु तेग बहादुर, धन धन श्री गुरु तेग बहादुर साहिब जी महाराज, धन धन श्री गुरु तेग बहादुर, धन धन श्री गुरु तेग बहादुर साहिब जी महाराज, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਸਭ ਸਿੱਖ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਫਿਰ ਆਖੋ ਜੀ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਹਿਤੇ ਕਰਿਓ ਕੂਚ ਗੁਰਸਵਾਮੀ, ਗਮਨੇ ਸ਼੍ਰੀ ਪ੍ਰਭ ਅੰਤਰ ਜਾਮੀ। ਹੰਡਿਆਏ ਪਿੰਡ ਤੋਂ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਚੱਲੇ ਨੇ, ਉੱਥੋਂ ਮਹਾਰਾਜ ਨੇ ਕੂਚ ਕੀਤਾ ਵਿਦਾ ਲਈ ਸੰਗਤਾਂ ਪਾਸੋਂ। ਹਾਂਜੀ, ਕਰ ਪੁਰ ਕੇ ਨਰ ਭਾਉ ਬਡੇਰਾ। ਉਸ ਪਿੰਡ ਦੀਆਂ ਸੰਗਤਾਂ ਨੇ ਬਹੁਤਾ ਪਿਆਰ ਗੁਰੂ ਜੀ ਨਾਲ ਕੀਤਾ ਜੀ, ਉਹਨਾਂ ਕੀ ਪਿਆਰ ਕਰਨਾ ਸੀ, ਬਖਸ਼ਿਸ਼ਾਂ ਤੇ ਗੁਰੂ ਜੀ ਨੇ ਉਹਨਾਂ ਤੇ ਕਰਤੀਆਂ ਜੀ, ਔਰ ਐਸੀ ਬਖਸ਼ਿਸ਼ ਕੀਤੀ ਜਿਹੜੀ ਅੱਜ ਤੱਕ ਉਸ ਥਾਂ ਤੇ ਵਰਤ ਰਹੀ ਹੈ ਜੀ। ਹਾਂਜੀ, ਰਾਖਨ ਹੇਤ ਕਹਿਓ ਬਹੁ ਤੇਰਾ। ਸੱਚੇ ਪਾਤਸ਼ਾਹ ਮਹਾਰਾਜ ਨੂੰ ਰਹਿਣ ਵਾਸਤੇ ਉਹਨਾਂ ਬੜੀ ਬੇਨਤੀ ਕੀਤੀ, ਮਹਾਰਾਜ ਤੁਸੀਂ ਇੱਥੇ ਬੈਠੋ, ਸਾਨੂੰ ਦਰਸ਼ਨ ਦਿਓ, ਲੰਗਰ ਪਾਣੀ ਪ੍ਰਸ਼ਾਦਾ ਸਾਡੀ ਜ਼ਿੰਮੇਵਾਰੀ ਹੈ ਪੱਕੀ ਵਾਸਤੇ ਜੀ, ਸਾਰੀ ਉਮਰ ਵਾਸਤੇ। ਮਹਾਰਾਜ ਸੱਚੇ ਪਾਤਸ਼ਾਹ ਨੂੰ ਰਹਿਣ ਦੀ ਬੜੀ ਬੇਨਤੀ ਕੀਤੀ ਜੀ, ਮਹਾਰਾਜ ਤੁਸੀਂ ਇੱਥੇ ਰਹੋ, ਜ਼ਿੰਮੇਵਾਰੀ ਸਾਰੀ ਸਾਡੀ ਜੀ। ਹਾਂਜੀ, ਭਾਵ ਬਾਹਰੀ ਤੌਰ 'ਤੇ ਜੀ, ਗੁਰੂ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨਾ ਭਾਈ ਅਜੇ ਬੜੀ ਸੰਗਤ ਬੈਠੀ ਹੈ ਅੱਗੇ, ਮਹਾਰਾਜ ਨੇ ਅਗਲੇ ਪਿੰਡ ਜਾਣ ਦਾ ਫੁਰਨਾ ਬਣਾਇਆ ਜੀ। ਹਾਂਜੀ, ਦੇ ਧੀਰਜ ਤਿੰਨਕੋ ਬਹੁ ਭਾਂਤੀ। ਬੜੇ ਪ੍ਰਕਾਰ ਨਾਲ ਗੁਰੂ ਸਾਹਿਬ ਨੇ ਉਹਨਾਂ ਨੂੰ ਧੀਰਜ ਦਿੱਤਾ ਵੀ ਸਾਨੂੰ ਹੁਣ ਅੱਗੇ ਜਾਣਾ ਪਏਗਾ, ਸਾਡਾ ਅੱਗੇ ਜਾਣਾ ਬਣਦਾ ਭਾਈ ਹੁਣ। ਹਾਂਜੀ, ਚਲਤ ਭਾਏ ਗੁਰ ਹੋਤ ਪ੍ਰਭਾਤੀ। ਤੇ ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਵਾਜ ਜੀ ਦਿਨ ਚੜੇ ਉਸ ਨਗਰ ਤੋਂ ਜੀ, ਹੰਡਿਆਏ ਪਿੰਡ ਤੋਂ ਤੁਰ ਪਏ ਸੱਚੇ ਪਾਤਸ਼ਾਹ। ਹਾਂਜੀ, ਪੌਲਾ ਗ੍ਰਾਮ ਕੋਸ ਜੁਗ ਲਹਿਓ। ਇੱਕ ਕੋਹ ਤੇ ਵਾਹਿਗੁਰੂ, ਜੁਗ ਦੋ ਕੋਹ ਤੇ ਜੀ ਇੱਕ ਪਿੰਡ ਆਇਆ ਜੀ, ਜਿਹਦਾ ਜਿਸ ਪਿੰਡ ਦਾ ਨਾਂ ਸੀ ਪੌਲਾ ਪਿੰਡ ਜੀ। ਹਾਂਜੀ, ਤਹਾਂ ਤੁਰੰਗ ਅੜੀ ਕਰ ਰਹੇ ਹੋ। ਮਹਾਰਾਜ ਸੱਚੇ ਪਾਤਸ਼ਾਹ ਨੇ ਘੋੜਾ ਉਸ ਪਾਸੇ ਪਾਇਆ ਜੀ। ਹਾਂਜੀ, ਪਰ ਉਹ ਜਿਹੜਾ ਘੋੜਾ ਸੀ ਨਾ ਜੀ, ਉਹਨੇ ਅੜੀ ਕਰ ਲਈ ਵੀ ਮੈਂ ਇਸ ਪਿੰਡ ਵਿੱਚ ਨਹੀਂ ਜਾਣਾ ਜੀ। ਗੱਜ ਕੇ ਆਖੋ ਵਾਹਿਗੁਰੂ, ਵੀ ਮੈਂ ਨਹੀਂ ਇਸ ਪਿੰਡ ਵਿੱਚ ਜਾਣਾ। ਗੱਲ ਕੀ ਜੀ, ਇਹ ਤੇ ਬਾਹਰੀ ਤੌਰ ਤੇ ਗੁਰੂ ਜੀ ਗੱਲ ਵਿਖਾ ਰਹੇ, ਘੋੜਾ ਵੀ ਗੁਰੂ ਜੀ ਦੀ ਆਗਿਆ ਵਿੱਚ ਹੀ ਹੈ ਜੀ। ਹਾਂਜੀ, ਹਨਨ ਰਕਾਬਨ ਕਮਚੀ ਮਾਰੈ, ਤਾਉ ਨਾ ਪਾਰੈ ਅਗਾਰੀ ਡਾਰੈ। ਘੋੜੇ ਨੇ ਇੱਕ ਪੈਰ ਅੱਗੇ ਉਸ ਪਿੰਡ ਵਿੱਚ ਨਹੀਂ ਪਾਇਆ ਜੀ, ਨਾਲ ਦੇ ਬੰਦੇ ਸਭ ਤਿਆਰ ਹੋਏ ਪਏ। ਗੱਲ ਕੀ ਜੀ, ਪਿੰਡ ਦੇ ਬੰਦਿਆਂ ਦੀ ਇੰਨੇ ਭਾਗ ਨਹੀਂ ਸੀ ਉੱਚੇ ਹੈਗੇ ਜੀ, ਮੇਨ ਗੱਲ ਤੇ ਇਹ ਹੈਗੀ ਜੀ, ਸਮਰੱਥ ਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਬੰਦੇ ਦੀ ਕਿਸਮਤ ਚੰਗੀ ਚਾਹੀਦੀ ਜੀ, ਭਾਗ ਚਾਹੀਦੇ ਫਿਰ ਦਰਸ਼ਨ ਹੁੰਦੇ ਜੀ। ਜਬ ਤੇ ਦਰਸ਼ਨ ਪੇਟੇ ਸਾਧੂ, ਭਲੇ ਦਿਨਸ ਹੋਏ ਆਏ, ਮਹਾਨੰਦ ਸਦਾ ਕਰ ਕੀਰਤਨ ਪੁਰਖ ਵਿਦਾਤਾ ਪਾਏ। ਸੱਚੇ ਪਾਤਸ਼ਾਹ ਮਹਾਰਾਜ ਦਾ ਘੋੜਾ ਜਿਹੜਾ ਇੱਕ ਕਦਮ ਵੀ ਅੱਗੇ ਨਹੀਂ ਵਧਿਆ ਜੀ। ਹਾਂਜੀ, ਗੁਰ ਕਹਿਓ ਇਹ ਤੁਰਕਨ ਬੰਦੇ, ਹਾਂਜੀ ਪ੍ਰਭ ਗੁਰ ਕੋ ਨਾ ਲਖੈ ਮਤ ਮੰਦੇ। ਮਹਾਰਾਜ ਕਹਿਣ ਲੱਗੇ ਭਾਈ ਸੱਚ ਗੱਲ ਦੱਸਦੇ ਨੇ, ਇਸ ਪੌਲੇ ਪਿੰਡ ਦੇ ਬੰਦੇ ਰੱਬ ਨੂੰ ਨਹੀਂ ਮੰਨਦੇ। ਕਹਿਣ ਲੱਗੇ ਪਰਮੇਸ਼ਰ ਨੂੰ ਨਹੀਂ ਮੰਨਦੇ, ਐਵੇਂ ਹੋਰ ਝੂਠੇ ਕੰਮਾਂ ਵਿੱਚ ਹੀ ਫਸੇ ਪਏ ਨੇ, ਤਾਂ ਨਹੀਂ ਇਸ ਪਿੰਡ ਵਿੱਚ ਜਾਣਾ। ਕਹਿਣ ਲੱਗੇ ਤਾਂ ਨਹੀਂ ਇਸ ਪਿੰਡ ਵਿੱਚ ਜਾਣਾ, ਗੁਰਮੁਖੋ ਬੰਦਿਆਂ ਦਾ ਬੜਾ ਪ੍ਰਭਾਵ ਜੇ,
ਜੇ ਉਸ ਪਿੰਡ ਦੇ ਥੋੜੇ ਜਿਹੇ ਵੀ ਚੰਗੇ ਭਾਗ ਹੁੰਦੇ ਤੇ ਗੁਰੂ ਸਾਹਿਬ ਨੇ ਜਾ ਕੇ ਸਾਰੇ ਪਿੰਡ ਦਾ ਹੀ ਭਲਾ ਕਰ ਦੇਣਾ ਹੈਗਾ ਜੀ। ਹਾਂਜੀ। ਹਟੇ ਤਹਾਂ ਤੇ ਗਮਨੇ ਗ੍ਰਾਮੂ ਸੋਹੀ ਬਾਲ ਕਹੈ ਤੇ ਨਾਮੂ। ਤੇ ਉਸ ਪਿੰਡ ਤੋਂ ਅੱਗੇ ਗਏ, ਅੱਗੇ ਪਿੰਡ ਆਇਆ ਜੀ ਸੋਹੀ ਵਾਲ ਪਿੰਡ ਆਇਆ ਜੀ। ਪੌਲੇ ਪਿੰਡ ਤੋਂ ਅੱਗੇ ਗਏ, ਸੋਹੀ ਵਾਲ ਪਿੰਡ ਆਇਆ ਇੱਕ। ਹਾਂਜੀ। ਉਤਰੇ ਤਹਾਂ ਸੁਚੇਤਾ ਕੀਨ ਚੜੇ ਕੈਲ ਇੱਕ ਗ੍ਰਾਮ ਸੋਚੀ। ਉੱਥੇ ਹੱਥ ਪੈਰ ਧੋਤੇ, ਮੁੱਖ ਧੋਤਾ ਸੋਹੀ ਵਾਲ ਪਿੰਡ ਵਿੱਚ। ਜਿੱਧਰ ਜਿੱਧਰ ਮਹਾਰਾਜ ਗਏ ਹੋਣੇ ਉੱਥੇ ਪੱਕੇ ਅਸਥਾਨ ਬਣੇ ਹੋਣੇ ਜੀ। ਹਾਂਜੀ। ਸੋਹੀ ਵਾਲ ਪਿੰਡ ਵਿੱਚ ਥੋੜਾ ਸਮਾਂ ਜਲ ਪਾਣੀ ਵਰਤ ਕੇ ਮਹਾਰਾਜ ਅੱਗੇ ਤੁਰ ਪਏ ਜੀ। ਹਾਂਜੀ। ਤਹ ਤੇ ਨਰਨ ਭਾਓ ਨਹਿ ਕੀਨਾ ਪੁੰਨ ਗਮਨੇ ਤਿੰਨ ਲੱਖ ਮਤ ਹੀਨਾ। ਉਹਦੇ ਤੋਂ ਬਾਅਦ ਕੈਲ ਪਿੰਡ ਇੱਕ ਹੋਰ ਪਿੰਡ ਵਿੱਚ ਸੱਚੇ ਪਾਤਸ਼ਾਹ ਗਏ। ਉੱਥੋਂ ਦੇ ਬੰਦਿਆਂ ਨੇ ਵੀ ਕੋਈ ਬਹੁਤਾ ਪਿਆਰ ਸਤਿਕਾਰ ਨਹੀਂ ਵਿਖਾਇਆ, ਉਹਨਾਂ ਦੇ ਕਰਮਾਂ ਵਿੱਚ ਵੀ ਫਰਕ ਸੀਗਾ ਜੀ, ਫਰਕ ਸੀ। ਤੁਸੀਂ ਜਦੋਂ ਯਾਤਰਾ 'ਤੇ ਜਾਓ ਤੁਸੀਂ ਆਪ ਵੇਖ ਲਿਓ, ਸਾਰੀਆਂ ਥਾਵਾਂ 'ਤੇ ਤੁਹਾਨੂੰ ਬੰਦੇ ਇੱਕ ਵਰਗੇ ਨਹੀਂ ਮਿਲਣਗੇ ਜੀ, ਬੰਦਿਆਂ ਦਾ ਸੁਭਾਅ ਵੱਖੋ ਵੱਖਰਾ ਹੋਏਗਾ ਜੀ। ਉਸ ਪਿੰਡ ਦੇ ਬੰਦਿਆਂ ਦਾ ਵੀ ਕਰਮ ਜਿਹੜੇ ਉਹ ਢਿੱਲੇ ਮੱਠੇ ਸੀਗੇ ਜੀ। ਹਾਂਜੀ। ਸੰਗਤ ਆਨ ਮਿਲੀ ਸਮੁਦਾਈ ਬਹੁ ਧਨ ਆਦਿ ਉਪਾਇਨ ਲਿਆਈ। ਪਰ ਬਾਹਰ ਹੀ ਸੱਚੇ ਪਾਤਸ਼ਾਹ ਬੈਠੇ ਤੇ ਬਾਹਰ ਹੀ ਗੁਰੂ ਕੀਆਂ ਸੰਗਤਾਂ ਹੋਰ ਕਿਤੋਂ ਆਈਆਂ ਸੀਗੀਆਂ ਜੀ, ਜਿਹੜੀਆਂ ਪਿੱਛਾ ਕਰ ਰਹੀਆਂ ਸਨ। ਉਹਨਾਂ ਗੁਰੂ ਸਾਹਿਬ ਨੂੰ ਧਨ ਅਰਪਿਤ ਕੀਤਾ, ਮਹਾਰਾਜ ਦੇ ਦਰਸ਼ਨ ਪ੍ਰਸ਼ਨ ਕੀਤੇ। ਵੇਖ ਲਓ ਬਾਹਰੋਂ ਆ ਕੇ ਪਿੱਛਾ ਕਰ ਰਹੀ ਸੰਗਤ ਵੀ ਮਹਾਰਾਜ ਕਿੱਥੇ ਗਏ, ਪਿੱਛਾ ਕਰਕੇ ਆ ਕੇ ਦਰਸ਼ਨ ਕਰ ਲਿਆ ਤੇ ਪਿੰਡ ਦੇ ਬੰਦਿਆਂ ਨੇ ਨਹੀਂ ਦਰਸ਼ਨ ਕੀਤੇ ਜੀ। ਹਾਂਜੀ। ਇਹਨੂੰ ਕਹਿੰਦੇ ਚ ਕਰਮਾਂ ਦੀ ਢਲਿਆਈ ਹੋਣੀ ਜੀ। ਗੱਜ ਕੇ ਆਖੋ ਵਾਹਿਗੁਰੂ। ਨਹੀਂ ਕਿਸਮਤ ਵਿੱਚ ਹੈਗੀ ਸੰਗਤ ਤੇ ਗੁਰਮੁਖੋ ਕੰਧ ਸਾਂਝੀ ਹੋਏ, ਬੰਦਾ ਤਾਂ ਵੀ ਸੰਗਤ ਨਹੀਂ ਕਰ ਸਕਦਾ ਜੀ। ਬਿਨ ਭਾਗਾਂ ਸਤਸੰਗ ਨਾ ਲੱਭੈ, ਗੁਰਬਾਣੀ ਤੇ ਸਭ ਕੁਝ ਦੱਸ ਰਹੀ ਹੈ ਜੀ। ਹਾਂਜੀ। ਬਾਹਰੋਂ ਆ ਕੇ ਸੰਗਤ ਨੇ ਮਹਾਰਾਜ ਦੇ ਦਰਸ਼ਨ ਕੀਤੇ, ਪੇਟਾਵਾਂ ਗੁਰੂ ਸਾਹਿਬ ਅੱਗੇ ਰੱਖੀਆਂ ਤੇ ਉਹ ਸੰਗਤ ਨੇ ਜਿਹੜੀਆਂ ਪੇਟਾਵਾਂ ਧਨ ਰੱਖਿਆ ਉਹ ਕਿੰਨਾ ਹੀ ਧਨ ਇਕੱਠਾ ਹੋ ਗਿਆ ਜੀ, ਕਿੰਨਾ ਧਨ ਜੀ। ਹਾਂਜੀ। ਦਰਸ਼ਨ ਕਰ ਕਰ ਅਰਪਣ ਕਰੀ ਪੂਰੀ ਕਾਮਨਾ ਜਿਮ ਉਰ ਧਰੀ। ਢੇਰ ਲੱਗ ਗਿਆ ਮਾਇਆ ਦਾ ਗੁਰੂ ਸਾਹਿਬ ਅੱਗੇ ਜੀ, ਤੇ ਗੁਰੂ ਸਾਹਿਬ ਨੇ ਸਾਰਿਆਂ ਦੀਆਂ ਭਾਵਨਾਵਾਂ ਕਾਮਨਾਵਾਂ ਪੂਰੀਆਂ ਕਰ ਦਿੱਤੀਆਂ ਜੀ। ਹਾਂਜੀ। ਗ੍ਰਾਮ ਢਿੱਲਵੀ ਪਹੁੰਚੇ ਜਾਏ ਡੇਰਾ ਕੀਨ ਹੇਰ ਸ਼ੁਭ ਥਾਏ। ਤੇ ਹੁਣ ਸੱਚੇ ਪਾਤਸ਼ਾਹ ਢਿੱਲਵੀ ਪਿੰਡ ਵਿੱਚ ਪਹੁੰਚੇ ਜੀ, ਢਿੱਲਵੀ ਪਿੰਡ ਵਿੱਚ ਜੀ। ਇਸ ਢਿੱਲਵੀ ਪਿੰਡ ਦੇ ਲੋਕ ਬੜੇ ਗਰੀਬ ਸੀਗੇ ਜੀ। ਕੱਜ ਕੇ ਆਖੋ ਵਾਹਿਗੁਰੂ। ਸੰਗਤਾਂ ਤੇ ਵਿਦਾ ਲੈ ਕੇ ਚਲੇ ਗਈਆਂ ਜਿਹੜੀਆਂ ਬਾਹਰੋਂ ਆ ਕੇ ਮਹਾਰਾਜ ਦੇ ਦਰਸ਼ਨ ਕੀਤੇ ਸੀਗੇ ਜੀ, ਕੈਲ ਪਿੰਡ ਤੋਂ ਹੀ। ਮਾਇਆ ਬੜੀ ਇਕੱਠੀ ਹੋ ਗਈ ਜੀ ਤੇ ਢਿੱਲਵੀਂ ਪਿੰਡ ਵਿੱਚ ਹੁਣ ਸੱਚੇ ਪਾਤਸ਼ਾਹ ਪਹੁੰਚੇ ਤੇ ਢਿੱਲਵੀਂ ਪਿੰਡ ਦੇ ਬੰਦੇ ਬੜੇ ਗਰੀਬ ਨੇ ਜੀ, ਬਹੁਤ ਗਰੀਬ ਨੇ। ਇੱਥੇ ਹੁਣ ਗੁਰੂ ਸਾਹਿਬ ਇੱਕ ਕੌਤਕ ਰਚਣ ਲੱਗੇ ਜੀ। ਹਾਂਜੀ। ਏਕ ਨਿਸਾ ਬਸ ਕੈ ਤੇ ਸਥਾਨ ਭਏ ਪਰਬ ਕੋ ਚਾਹਤ ਦਾਨ। ਮਹਾਰਾਜ ਇੱਕ ਰਾਤ ਰਹੇ ਜੀ, ਵੇਖਿਆ ਵੀ ਲੋਕਾਂ ਕੋਲ ਸ਼ਗਨ ਛਕਾਉਣ ਵਾਸਤੇ ਪਦਾਰਥ ਵੀ ਨਹੀਂ ਹੈਗੇ ਜੀ, ਬੜਾ ਢਿੱਲਾ ਪੈਰਾ ਜੀ ਇਹਨਾਂ ਦਾ ਜੀ। ਗੁਰੂ ਸਾਹਿਬ ਮਹਾਰਾਜ ਨੇ ਰਾਤੀ ਮਨ ਵਿੱਚ ਵਿਚਾਰ ਬਣਾ ਲਿਆ ਵੀ ਢਿੱਲਵੀਂ ਪਿੰਡ ਦੀ ਗਰੀਬੀ ਦੂਰ ਕਰਨੀ ਹੈ ਜੀ। ਗੱਜ ਕੇ ਆਖੋ ਵਾਹਿਗੁਰੂ। ਮਹਾਰਾਜ ਨੇ ਫੁਰਨਾ ਬਣਾ ਲਿਆ ਵੀ ਇਸ ਪਿੰਡ ਦੀ ਗਰੀਬੀ ਦੂਰ ਕਰ ਦੇਣੀ ਜੀ ਅਸੀਂ ਚੰਗੀ ਤਰ੍ਹਾਂ ਜੀ। ਤੇ ਖੇਡ ਤੇ ਫੁਰਨੇ ਦੀ ਹੁੰਦੀ ਜੀ ਗੁਰਮੁਖਾਂ ਦੇ। ਹਾਂਜੀ। ਸੱਚੀ ਗੱਲ ਹੈ, ਤੁਸੀਂ ਗੁਰਬਾਣੀ ਦਾ ਅਭਿਆਸ ਕਰਕੇ ਵੇਖੋ, ਤੁਸੀਂ ਵਾਹਿਗੁਰੂ ਵਾਹਿਗੁਰੂ ਜਪ ਕੇ ਵੇਖੋ ਗੁਰਮੁਖੋ, ਜੋ ਜੋ ਸੋਚੀ ਜਾਓਗੇ ਉਹ ਹੋ ਹੀ ਜਾਏਗਾ ਜੀ, ਜੋ ਜੋ ਸੋਚੀ ਜਾਓਗੇ ਉਹ ਹੋ ਹੀ ਜਾਏਗਾ ਜੀ। ਗੁਰਮੁਖਾਂ ਦੇ ਫੁਰਨੇ ਵਿੱਚ ਬਹੁਤੀ ਵੱਡੀ ਤਾਕਤ ਹੁੰਦੀ, ਬਹੁਤੀ ਵੱਡੀ ਤਾਕਤ ਜੀ। ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਿਵਾਜ ਜੀ ਢਿੱਲਵੀਂ ਪਿੰਡ ਵਿੱਚ ਪਹੁੰਚੇ, ਰਾਤ ਰਹਿ ਕੇ ਸਭ ਕੁਝ ਦੇਖਿਆ ਤੇ ਹੁਣ ਗਰੀਬੀ ਦੂਰ ਕਰਨ ਦਾ ਵਿਚਾਰ ਬਣਾਇਆ ਜੀ। ਹਾਂਜੀ। ਧੇਨ ਇੱਕ ਉੱਤਰ ਸਹਿ ਮੰਗਵਾਈ ਬਰਨ ਵਿਖੈ ਕਪਲਾਂ ਸਮਦਾਈ। ਪਰ ਇੱਕ ਕੌਤਕ ਵੀ ਰਚਣਾ ਜੀ, ਗਰੀਬੀ ਤਾਂ ਉਹਨਾਂ ਦੀ ਦੂਰ ਕਰਨੀ ਹੈ, ਕੌਤਕ ਵੀ ਰਚਣਾ ਜੀ। ਦਿਨ ਚੜਿਆ, ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਆਖਿਆ ਭਾਈ ਮਾਇਆ ਲੈ ਜਾਓ ਸਾਰੀ ਜਿੰਨੀ ਕੱਲ ਚੜੀ ਹੈ,
माया सारी लै जाओ ते दूर दूर जाओ ते कपला गावां लब के लै के आओ जी। कपला गावां ते गावां लियाउणियां 100 कहन लगे। 100 कपला गावां लै के आओ। जिहड़ी कपला गां ना जी ਇਹ ਹੁਣ ਵੀ ਤੁਸੀਂ ਵੇਖ ਲਓ ਤੁਹਾਨੂੰ ਸਾਰੀਆਂ ਥਾਵਾਂ 'ਤੇ ਨਹੀਂ ਲੱਭੇਗੀ ਜੀ। ਕਪਲਾ ਗਾਂ ਇਹ ਬਹੁਤੀ ਕੀਮਤੀ ਹੈ ਜੀ, ਬਹੁਤ ਵਧੀਆ ਨਸਲ ਹੈ ਅਤੇ ਬਹੁਤ ਕੀਮਤੀ ਹੈ। ਸਾਰੀਆਂ ਥਾਵਾਂ 'ਤੇ ਕਪਲਾ ਗਾਂ ਨਹੀਂ ਲੱਭ ਸਕਦੀ ਜੀ ਤੁਹਾਨੂੰ ਜੀ। ਆ ਇੱਥੇ ਜਿੰਨੀਆਂ ਲਾਗੇ ਗਊਸ਼ਾਲਾ ਨੇ ਜੀ, ਤੁਸੀਂ ਲੱਭ ਕੇ ਵੇਖ ਲਓ, ਹੋ ਸਕਦਾ ਤੁਹਾਨੂੰ ਕਿਤੋਂ ਵੀ ਨਾ ਲੱਭੇ ਜੀ। ਹੋ ਸਕਦਾ, ਸ਼ਬਦ ਵਰਤ ਰਿਹਾ, ਪੱਕੀ ਨਹੀਂ ਮੈਂ ਮੋਹਰ ਲਾਈ, ਹੋ ਸਕਦਾ ਕਿਤੋਂ ਵੀ ਕਪਲਾ ਨਾ ਲੱਭੇ ਜੀ। ਹਾਂਜੀ, ਇੱਧਰ ਬਠਿੰਡੇ ਵੱਲ ਕਿਤੇ ਕੋਈ ਬਦਨੀ ਵਾਲੇ ਕੋਈ ਹੈਗੇ ਜੀ, ਉਹਨਾਂ ਨੇ ਗਾਵਾਂ ਕੋਲ ਰੱਖੀਆਂ ਅਤੇ ਉਹ ਵੀ ਦੱਸਦੇ ਵੀ ਬੜੀ ਮੁਸ਼ਕਲ ਸਾਨੂੰ ਇੱਕ ਕਪਲਾ ਗਾਂ ਮਿਲੀ। ਕਹਿਣ ਲੱਗੇ ਜੀ ਇੱਕ ਜੀ। ਹਾਂਜੀ, ਇਹਦੇ ਥਣ ਵੀ ਕਾਲੇ ਹੁੰਦੇ ਜੀ, ਦੁੱਧ ਵੀ ਅੱਛਾ ਹੁੰਦਾ ਜੀ ਅਤੇ ਖੁਰਾਕ ਬੜੀ ਵਧੀਆ ਜੀ ਇਹਦੀ ਜੀ। ਬਹੁਤ ਵਧੀਆ ਨਸਲ ਹੈ ਜੀ ਕਪਲਾ ਜੀ। ਤੇ ਹੁਣ ਗੁਰੂ ਸਾਹਿਬ ਨੇ ਮਾੜੀ ਮੋਟੀ ਥੋੜੀ ਦੇਣੀ ਜੀ ਇਹਨਾਂ ਨੂੰ ਜੀ, ਵਧੀਆ ਹੀ ਦੇਣੀ ਜੀ। ਹਾਂਜੀ, ਅਸੀਂ ਤੇ ਡੰਗ ਟਕਾਊ ਜਿਹਾ ਕੰਮ ਕਰਦੇ ਹਾਂ ਜੀ। ਮਹਾਰਾਜ ਕਹਿੰਦੇ 100 ਗਾਵਾਂ ਲਿਆਓ ਤੇ ਲਿਆਓ ਕਪਲਾ ਭਾਈ, ਤੇ ਕੌਤਕ ਗੁਰੂ ਸਾਹਿਬ ਨੇ ਰਚ ਲਿਆ ਜੀ ਇੱਕ। ਹਾਂਜੀ, ਦੇ ਦਰਬ ਮੋਲ ਅਨਵਾਈ, ਆਪ ਮਹਾਰਾਜ ਨੇ ਪੈਸੇ ਦੇ ਕੇ ਮੁੱਲ ਗਾਵਾਂ ਮੰਗਵਾਈਆਂ ਜੀ। ਮੁੱਲ ਜੀ ਗੱਜ ਕੇ ਆਖੋ ਵਾਹਿਗੁਰੂ। ਵੇਖ ਲਓ ਗੁਰੂ ਦੀ ਦਿਆਲਤਾ ਜੀ, ਕਰਨੀ ਢਿੱਲਵੀਂ ਪਿੰਡ ਦੀ ਗਰੀਬੀ ਦੂਰ ਹੈ ਜੀ, ਪਰ ਕੌਤਕ ਰਚਣਾ ਜੀ, ਐਸਾ ਕੌਤਕ ਰਚਣਾ ਜੀ ਜਿਹਦੇ ਨਾਲ ਵੇਖਣ ਤੇ ਸੁਣਨ ਵਾਲਿਆਂ ਨੂੰ ਗੁਰੂ ਤੇ ਭਰੋਸਾ ਹੋਰ ਵੱਜ ਜਾਏਗਾ ਜੀ, ਹੋਰ ਭਰੋਸਾ ਵੱਜ ਜਾਏਗਾ। ਹਾਂਜੀ, ਕਰੀ ਦਾਨ ਹਿਤ ਸਭ ਇਕਠਾਈ, ਮਹਾਰਾਜ ਕਹਿੰਦੇ ਭਾਈ ਅਸੀਂ ਇਹ 100 ਗਾਵਾਂ ਜਿਹੜੀਆਂ ਨੇ ਦਾਨ ਕਰਨੀਆਂ ਜੀ। ਕੌਤਕ ਰਚਿਆ ਹੈ, ਪਿੰਡ ਵਾਲਿਆਂ ਨੂੰ ਵੰਡਣੀਆਂ ਜੀ, ਪਰ ਸ਼ਬਦ ਦਾਨ ਵਰਤ ਲਿਆ ਗੁਰੂ ਜੀ ਨੇ। ਹਾਂਜੀ, ਗੁਜਰਾਤੀ ਦਿਜ ਤਬੈ ਬੁਲਾਏ, ਤੇ ਗੁਜਰਾਤੀ ਬ੍ਰਾਹਮਣ ਗੁਰੂ ਜੀ ਨੇ ਬੁਲਵਾਏ ਜੀ। ਮਹਾਰਾਜ ਕਹਿੰਦੇ ਉਹਨਾਂ ਨੂੰ ਸੱਦੋ, ਤੇ 100 ਬ੍ਰਾਹਮਣ ਸੱਦਿਆ ਜੀ ਗੁਰੂ ਜੀ ਨੇ, ਵੀ ਤੁਹਾਨੂੰ ਇੱਕ ਇੱਕ ਕਪਲਾ ਗਾਂ ਦੇਣੀ ਤੇ ਨਾਲ ਪੈਸੇ ਵੀ ਦੇਣੇ ਤੁਹਾਨੂੰ ਜੀ। ਹਾਂਜੀ, ਲੇਹੋ ਦਾਨ ਤੈਨੂੰ ਸਮਦਾਏ, ਤੇ ਇਹ ਦਾਨ ਲੈ ਲਓ ਕਹਿਣ ਲੱਗੇ। ਹਾਂਜੀ, ਅਰਪ ਦਰਬ ਇਨ ਸੰਗ ਕਨੇਰਾ, ਇਹ ਕੱਲੀਆਂ ਕਪਲਾ ਗਾਵਾਂ ਨਹੀਂ ਦੇਣੀਆਂ ਤੁਹਾਨੂੰ ਮਹਾਰਾਜ ਕਹਿੰਦੇ, ਇਹਨਾਂ ਨਾਲ ਮਾਇਆ ਵੀ ਤੁਹਾਨੂੰ ਦਿਆਂਗੇ। ਗੱਜ ਕੇ ਆਖੋ ਵਾਹਿਗੁਰੂ। ਕਪਲਾ ਗਾਂ ਨੂੰ ਸਾਂਭ ਵੀ ਨਹੀਂ ਨਾ ਜੀ ਹਰ ਕੋਈ ਸਕਦਾ ਜੀ, ਨਾਲ ਮਾਇਆ ਦੀ ਵੀ ਲੋੜ ਹੈ, ਸਾਰਾ ਪ੍ਰਬੰਧ ਵੇਖਣਾ ਪੈਣਾ ਜੀ ਉਹਦਾ ਜੀ। ਮਹਾਰਾਜ ਕਹਿੰਦੇ ਤੁਹਾਨੂੰ ਮਾਇਆ ਵੀ ਦੇਵਾਂਗੇ ਨਾਲ, ਤੇ ਲੈ ਲਓ ਕਹਿਣ ਲੱਗੇ ਕਪਲਾ ਗਾਵਾਂ। ਹਾਂਜੀ, ਦੇ ਹੈ ਤੁਮਕੋ ਸਭ ਇਸ ਬੇਰਾ, ਸਾਰੀਆਂ ਹੀ ਦੇ ਦੇਣੀਆਂ 100 ਚ ਨਾ ਪੂਰੇ ਹੈ ਤੇ 100 ਹੀ ਗਿਣਤੀ ਦੇ ਆਏ ਜੀ। ਮਹਾਰਾਜ ਕਹਿੰਦੇ ਤੁਹਾਨੂੰ ਸਾਰੀਆਂ ਦੇ ਦੇਣੀਆਂ, ਇੱਕ ਇੱਕ ਬੰਦੇ ਨੂੰ ਇੱਕ ਇੱਕ ਗਾਂ ਦੇ ਦੇਣੀ ਕਹਿਣ ਲੱਗੇ। ਹਾਂਜੀ, ਸੁਣ ਕੇ ਦਿਜ ਹੋ ਨਾ ਮਾਨੀ ਬਾਤ, ਗੱਜ ਕੇ ਆਖੋ ਵਾਹਿਗੁਰੂ। ਉਹ ਹੁਣ ਗ੍ਰੰਥ ਪੜ੍ਹੇਗੇ ਜੀ, ਤੇ ਮਾਫ ਕਰਿਓ ਇਹ ਬਹੁਤੀਆਂ ਗ੍ਰੰਥਾਂ ਚ ਬਹੁਤੀਆਂ ਗੱਲਾਂ ਲਿਖੀਆਂ ਹੁੰਦੀਆਂ, ਤੇ ਆਪਾਂ ਤੇ ਗੁਰੂ ਦੀ ਮੱਤ ਵਾਲਾ ਬਚਨ ਮੰਨਣਾ ਜੀ, ਗੁਰੂ ਦੀ ਮੱਤ ਵਾਲਾ ਜੀ। ਹੁਣ ਇੱਥੇ ਧਿਆਨ ਦੇਣਾ, ਉਹਨਾਂ ਨੂੰ ਪਤਾ ਕੀ ਭੁਲੇਖਾ ਸੀ ਵੀ ਕੋਈ ਇੱਕ ਕਪਲਾ ਗਾਂ ਦੇਵੇ ਤੇ ਕਪਲਾ ਗਾਂ ਦਾ ਜਿਹੜਾ ਦਾਨ ਲੈਣਾ ਉਹਦੇ ਬਦਲੇ ਬੰਦੇ ਨੂੰ ਆਪਣੀ ਜਾਨ ਵੀ ਦੇਣੀ ਪੈਂਦੀ ਜੀ, ਉਹਨਾਂ ਨੂੰ ਇਹ ਗੱਲ ਸੀਗੀ ਜੀ। ਹੁਣ ਉਹ ਤਿਆਰ ਨਾ ਹੁਣ ਵੀ ਅਸੀਂ ਮਰਨਾ, ਇਹ ਦਾਨ ਲੈ ਕੇ ਕਹਿਣ ਲੱਗੇ। ਇਹ ਨਹੀਂ ਪਤਾ ਵੀ ਦੇਣ ਕੌਣ ਦਿਆ, ਦੇਣ ਤੇ ਉਹ ਦਏ ਨੇ ਜਿਹਨਾਂ ਦੇ ਦਰਸ਼ਨ ਕਰਕੇ ਮੁਰਦੇ ਜਿੰਦੇ ਹੁੰਦੇ ਜੀ, ਉਹ ਦੇਣ ਦਏ ਜੀ, ਪਰ ਉਹ ਮੱਤ ਜੀ। ਗੁਰੂ ਸਾਹਿਬ ਨੇ ਬੜੀ ਵੱਡੀ ਸਿੱਖਿਆ ਦੇਣੀ ਜੀ ਇੱਥੇ ਜੀ। ਹਾਂਜੀ, ਕਠਨ ਦਾਨ ਇਹ ਸਹੇ ਉਹਨਾਂ ਜਾ, ਕਹਿਣ ਲੱਗੇ ਸਾਡੇ ਕੋਲੋਂ ਨੀ ਇੰਨਾ ਕਠਨ ਦਾਨ ਸਿਆ ਜਾਣਾ, ਇਹ ਤੇ ਦਾਨ ਬੜਾ ਔਖਾ, ਕਪਲਾ ਗਾਂ ਦਾ ਦਾਨ ਲੈਣਾ ਸਾਡੇ ਵੱਸ ਦੀ ਗੱਲ ਨੀ ਹੈਗੀ ਕਹਿਣ ਲੱਗੇ। ਹਾਂਜੀ, ਪ੍ਰਾਨਨ ਕੋ ਪਲਟੋ ਅਸ ਦਾਨ, ਇਹ ਤੇ ਜਾਨ ਕੱਢ ਲੈਂਦਾ ਦਾਨ ਕਹਿਣ ਲੱਗੇ, ਇਸ ਦਾਨ ਦੇ ਬਦਲੇ ਤੇ ਜਾਨ ਕੱਢ, ਜਾਨ ਨਿਕਲਦੀ ਹੈ ਬੰਦੇ ਦੀ। ਉਹ ਮਹਾਰਾਜ ਨੇ ਕੌਤਕ ਜੂ ਇਸ ਤਰ੍ਹਾਂ ਦਾ ਰਚਿਆ ਜੀ। ਹਾਂਜੀ,
ਭਾਵ ਗੁਰੂ ਸਾਹਿਬ ਦੱਸਣਾ ਚਾਹੁੰਦੇ ਵੀ ਇਹ ਜਿਹੜਾ ਦਾਨ ਲੈਣ ਵਾਲਾ ਮਹਿਕਮਾ ਨਾ ਜੀ, ਇਹ ਵੀ ਗੱਲਾਂ ਬਾਤਾਂ ਵਾਲਾ ਹੀ ਹੈਗਾ ਜੀ, ਗੱਜ ਕੇ ਆਖੋ ਵਾਹਿਗੁਰੂ। ਇਹ ਭਲਾ ਕਰਕੇ ਥੋੜੀ ਰਾਜੀ ਜੀ ਕਿਸੇ ਦਾ ਜੀ, ਇਹ ਤੇ ਮਾਇਆ ਨਾਲ ਆਪਣਾ ਭਲਾ ਕਰਨ ਦਾ ਹੈ ਜੀ। ਹੈ ਮਹਾਰਾਜ ਨੂੰ ਕਹਿਣ ਲੱਗੇ ਨਾ, ਇਹ ਦਾਨ ਨੀ ਅਸੀਂ ਲੈਣਾ, ਇਹਦੇ ਚ ਤੇ ਸਾਡੀ ਜਾਨ ਦਾ ਖਤਰਾ। ਕਹਿਣ ਲੱਗੇ ਹਾਂਜੀ, ਲੇਤੇ ਹੋਏ ਜੀਵ ਕੀ ਹਾਨ, ਹਾਂਜੀ ਮਹਾ ਪਵਿੱਤਰ ਗ੍ਰਹ ਕਿਮ ਲੈ ਸਕਹੀ, ਹਾਂਜੀ ਹਾਨ ਪ੍ਰਾਨ ਜੋ ਜਿਮ ਮਹਿ ਤਕਹੀ। ਇਹ ਤੇ ਬੜੀ ਪਵਿੱਤਰ ਗਾਂ। ਕਹਿਣ ਲੱਗੇ ਅਸੀਂ ਗ੍ਰੰਥਾਂ ਚ ਪੜਿਆ ਇਹਦੇ ਬਦਲੇ ਜਾਨ ਵੀ ਦੇਣੀ ਪੈ ਸਕਦੀ ਹੈ। ਮਹਾਰਾਜ ਕਹਿੰਦੇ ਲੈ ਲੋ, ਪਿੰਡ ਦਾ ਭਲਾ ਹੋ ਜਾਏਗਾ। ਗੱਜ ਕੇ ਆਖੋ ਵਾਹਿਗੁਰੂ। ਅਸੀਂ ਆਪਣਾ ਨੀ ਭਲਾ ਕਰਨਾ, ਲੈ ਲੋ ਪਿੰਡ ਦਾ ਭਲਾ ਹੋ ਜਾਏਗਾ। ਉਹ ਕਹਿੰਦੇ ਪਿੰਡ ਇੱਕ ਬੰਨੇ ਰਿਹਾ, ਅਸੀਂ ਮਰਨਾ। ਕਹਿਣ ਲੱਗੇ ਅਸੀਂ ਮਰਨਾ, ਅਸੀਂ ਨੀ ਇਹ ਦਾਨ ਲੈਣਾ। ਫਿਰ ਬੇਨਤੀ ਹੈ ਪ੍ਰਸ਼ਾਦੇ ਛਕਣ ਵਾਲਾ ਜਿਹੜਾ ਮਹਿਕਮਾ ਨਾ ਜੀ, ਇਹ ਐਸਾ ਹੀ ਹੈ। ਗੱਜ ਕੇ ਆਖੋ ਵਾਹਿਗੁਰੂ। ਹਾਂਜੀ, ਉਹ ਬਸ ਜਿੱਥੇ ਵੇਖਦੇ ਜੀ ਬਸ ਸਾਵਧਾਨ ਹੋ ਜਾਂਦੇ ਜੀ। ਨਾ ਕਹਿਣ ਲੱਗੇ ਨਾ ਮਹਾਰਾਜ, ਅਸੀਂ ਨੀ ਐਸਾ ਕਰ ਸਕਦੇ। ਹਾਂਜੀ, ਜਬ ਅਸ ਕ੍ਰਿਤ ਕੋ ਬਿਪਰ ਨਿਹਾਰੇ, ਹਾਂਜੀ ਪੁਨਹ ਖੋਜ ਕਰ ਅਪਰ ਹਕਾਰੇ। ਤੇ ਗੁਰੂ ਸਾਹਿਬ ਕਹਿੰਦੇ ਫਿਰ ਜਾਓ, ਪਿੰਡ ਵਾਲਿਆਂ ਨੂੰ ਸੱਦਿਆ। ਮਹਾਰਾਜ ਕਹਿੰਦੇ ਵੇਖੋ ਅਸੀਂ ਤੇ ਤੁਹਾਡਾ ਭਲਾ ਕਰਨਾ ਚਾਹੁੰਦੇ, ਤੇ ਲੈਣ ਨੀ ਦਏ ਦਾਨ ਸਾਡੇ ਕੋਲੋਂ ਜੀ। ਕੌਤਕ ਰਚਿਆ ਨਾ ਗੁਰੂ ਜੀ ਨੇ ਜੀ। ਫਿਰ ਮਹਾਰਾਜ ਕਹਿੰਦੇ ਇੱਕ ਵਧੀਆ ਜਿਹਾ ਬੰਦਾ ਲੱਭ ਕੇ ਲਿਆਓ, ਜਿਹੜਾ ਹੋਣਾ ਸਾਰੀਆਂ ਹੀ ਲੈ ਲੇ। ਕਹਿਣ ਲੱਗੇ ਸਾਰੀਆਂ ਹੀ ਲੈ ਲੇ। ਹਾਂਜੀ, ਸੁਣ ਸੁਣ ਧੀਰ ਨਾ ਧਰ ਹੈ ਕੋਈ। ਹੁਣ ਕੌਣ ਕਰੇ ਜੀ ਧੀਰਜ ਜੀ, ਜਦੋਂ ਬ੍ਰਾਹਮਣਾ ਦੱਸ ਜੂ ਦਿੱਤਾ ਵੀ ਜਾਨ ਚੱਲ ਜਾਣੀ ਤੇ ਕਪਲਾ ਗਾਵਾਂ ਲੈ ਲਈਆਂ ਤੇ। ਹਾਂਜੀ, ਨਹਿ ਸਮਰੱਥ ਲੈਬੇ ਕੋ ਹੋਈ, ਕੋਈ ਵੀ ਬੰਦਾ ਰਾਜੀ ਨੀ ਹੋਇਆ ਜੀ, ਭਾਵ ਕੋਈ ਵੀ ਪਿੰਡ ਦੇ ਬੰਦਿਆਂ ਦਾ ਭਲਾ ਕਰਨ ਲਈ ਤਿਆਰ ਨੀ ਹੋਇਆ ਜੀ। ਗੱਜ ਕੇ ਆਖੋ, ਇਹ ਸਭ ਲੀਡਰ ਮਹਿਕਮਾ ਇਹੋ ਜਿਹਾ ਹੈਗਾ ਜੀ। ਬੜੀਆਂ ਗੱਲਾਂ ਕਰਦੇ ਜੀ, ਇੰਜ ਕਰ ਦਿਆਂਗੇ, ਇੰਜ ਕਰ ਦਿਆਂਗੇ, ਇੰਜ ਕਰ ਦਿਆਂਗੇ, ਜਿੱਥੇ ਆਪਣੇ ਤੇ ਥੋੜੀ ਜਿਹੀ ਗੱਲ ਆਉਂਦੀ ਉੱਥੇ ਕੋਈ ਵੀ ਤਿਆਰ ਨਹੀਂ ਹੁੰਦਾ ਜੀ। ਗੁਰਮੁਖੋ, ਦਸਵੇਂ ਪਾਤਸ਼ਾਹ ਵਰਗੇ ਚੋਲੇ ਪਾਉਣੇ ਸੌਖੇ ਜੀ, ਦਸਵੇਂ ਪਾਤਸ਼ਾਹ ਵਰਗੀ ਕਲਗੀ ਲਾ ਲੈਣੀ ਸੌਖੀ, ਦੂਜਿਆਂ ਦੇ ਪੁੱਤਾਂ ਵਾਸਤੇ ਆਪਣੇ ਚਾਰ ਵਾਰ ਨਹੀਂ ਸਕਦਾ ਜੀ ਕੋਈ ਜੀ, ਇੱਕ ਨਹੀਂ ਵਾਰਿਆ ਜਾਂਦਾ ਜੀ। ਹਾਂਜੀ, ਵਾਰ ਵਾਰ ਬੰਦਾ ਉੱਠ ਉੱਠ ਵੇਖਦਾ ਆਪਣੇ ਪੁੱਤਰਾਂ ਨੂੰ, ਬਾਪ ਨੂੰ ਦੇਣਾ ਦੂਜਿਆਂ ਵਾਸਤੇ ਜੀ। ਮਾਫ ਕਰਿਓ, ਆਖਿਆ ਹੀ ਨਾ ਵੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਖਿਆ ਸੀ, ਪਿਤਾ ਜੀ ਫਿਰ ਕੀ ਆ ਜੇ ਮੇਰੇ ਸਿਰ ਤੇ ਪਿਤਾ ਦਾ ਸਾਇਆ ਨਹੀਂ ਹੋਏਗਾ, ਲੱਖਾਂ ਬੱਚਿਆਂ ਦੇ ਸਿਰਾਂ ਤੇ ਬਾਪ ਦਾ ਸਾਇਆ ਹੋਏਗਾ ਜੀ, ਕੋਈ ਕਰਦਾ ਜੀ ਕੁਰਬਾਨੀ ਜੀ। ਹਾਂਜੀ, ਮਾਂ ਗੁਜਰੀ ਜੀ ਨੂੰ ਤੋਰਿਆ, ਸਾਹਿਬਜ਼ਾਦਿਆਂ ਨੂੰ ਤੋਰਿਆ ਜੀ, ਉਹ ਕੋਈ ਵੀ ਨਾ ਲੈਣ ਨੂੰ ਤਿਆਰ ਹੋਏ ਜੀ, ਤੇ ਗੁਰੂ ਸਾਹਿਬ ਤੇ ਭਰਮ ਕੱਢਣ ਦਏ ਸੀਗੇ ਜੀ। ਹਾਂਜੀ, ਬਾਹਰ ਤਪ ਕਉ ਇੱਕ ਗੁਜਰਾਤੀ, ਫਿਰ ਇੱਕ ਗੁਜਰਾਤੀ ਹੋਰ ਬ੍ਰਾਹਮਣ ਆਇਆ ਜੀ। ਹਾਂਜੀ, ਬੜਾ ਭਲਾ ਬੰਦਾ ਸੀਗਾ ਜੀ, ਉਹਨੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ ਸੁਣੀ ਹੋਈ ਸੀਗੀ ਜੀ, ਵੀ ਗੁਰੂ ਸਾਹਿਬ ਬੜੇ ਸਮਰੱਥ ਨੇ। ਹਾਂਜੀ, ਗੁਰ ਮਹਿਮਾ ਸੋ ਲਖੈ ਸਭ ਭਾਂਤੀ, ਉਹ ਸਭ ਪ੍ਰਕਾਰ ਨਾਲ ਗੁਰੂ ਘਰ ਦੀ ਮਹਿਮਾ ਨੂੰ ਜਾਣਦਾ ਸੀਗਾ ਜੀ। ਹਾਂਜੀ, ਹੱਥ ਜੋੜ ਕਰ ਗੁਰੂ ਅਗਾਰੀ, ਉਹ ਆਇਆ ਜੀ, ਉਹਨੇ ਹੱਥ ਜੋੜੇ ਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ। ਹਾਂਜੀ, ਭਾਉ ਧਰੇ ਔਰ ਗਿਰਾ ਉਚਾਰੀ, ਸ਼ਰਧਾ ਰੱਖੀ ਗੁਰੂ ਜੀ ਤੇ ਜੀ, ਤੇ ਸ਼ਰਧਾ ਰੱਖ ਕੇ ਉਹਨੇ ਬਚਨ ਕੀਤਾ ਗੁਰੂ ਤੇਗ ਬਹਾਦਰ ਸਾਹਿਬ ਨਾਲ। ਹਾਂਜੀ, ਕਿਰਪਾ ਕਰੋ ਜੇ ਬਨੋ ਸਹਾਇਕ, ਹਾਂਜੀ ਤਾਉ ਇਹ ਦਾਨ ਸਕੈ ਲੈ ਪਾਇਕ। ਮਹਾਰਾਜ, ਸਾਡੇ ਗ੍ਰੰਥਾਂ ਚ ਇਹ ਗੱਲ ਲਿਖੀ ਹੈ ਵੀ ਕਪਲਾ ਦਾ ਦਾਨ ਲੈਣ ਵਾਲੇ ਬੰਦੇ ਨੂੰ ਨੁਕਸਾਨ ਹੁੰਦਾ ਜੀ, ਜਿਹਦੇ ਨਿਮਿਤ ਦਾਨ ਕੀਤਾ ਜਾਂਦਾ ਉਹ ਭਲਾ ਹੋ ਜਾਂਦਾ ਉਹਦਾ। ਮਹਾਰਾਜ ਕਿਰਪਾ ਕਰੋ, ਦਇਆ ਕਰੋ, ਮੈਂ ਇਹ 100 ਗਾਵਾਂ ਲੈਣ ਨੂੰ ਤਿਆਰ ਹਾਂ, ਪਰ ਉਦੋਂ ਜੇ ਦਾਨ ਲੈਣ ਤੋਂ ਬਾਅਦ ਤੁਸੀਂ ਮੇਰੀ ਸਹਾਇਤਾ ਕਰੋਗੇ। ਕਹਿਣ ਲੱਗੇ ਜੀ, ਉਹਨੂੰ ਭਰੋਸਾ ਸੀ ਗੁਰੂ ਜੀ ਤੇ ਜੀ ਵੀ ਇਹ ਸਹਾਇਤਾ ਕਰਦੇ ਆ ਜੀ, ਤੇ ਜਿਹਨੂੰ ਗੁਰਮੁਖੋ ਜਿਹਨਾਂ ਨੂੰ ਆਪਣੇ ਗੁਰੂ ਤੇ ਭਰੋਸਾ, ਉਹ ਵੱਡੇ ਵੱਡੇ ਖਤਰੇ ਵੀ ਗੁਰੂ ਦੇ ਨਾਮ ਤੇ ਲੈ ਲੈਂਦੇ ਜੀ। ਹੈ ਵੀ ਕੋਈ ਨੀ, ਸਾਡਾ ਗੁਰੂ ਬਹੁਤ ਵੱਡਾ ਜੀ,
ਤੇ ਜਿਨ੍ਹਾਂ ਨੂੰ ਭਰੋਸਾ ਕੋਈ ਨਹੀਂ ਹੈਗਾ ਉਹਨਾਂ ਦੀ ਗੱਲ ਨਾ ਕਰੀਏ ਜੀ ਅਸੀਂ ਜੀ। ਉਹਨੂੰ ਭਰੋਸਾ ਹੈਗਾ ਜੀ, ਭਰੋਸਾ ਵੱਜਦਾ ਜਦੋਂ ਗੁਰੂ ਦੀ ਮਹਿਮਾ ਸੁਣੀਏ ਜੀ, ਸੁਣ ਕੇ ਭਰੋਸਾ ਵੱਜਦਾ। ਉਹਨੇ ਸੁਣੀ ਸੀ ਜੀ ਕਿਸੇ ਕੋਲੋਂ ਮਹਿਮਾ, ਉਹ ਕਹਿੰਦਾ ਮਹਾਰਾਜ ਗਾਵਾਂ ਤੇ 100 ਹੀ ਲੈ ਲਊਂਗਾ। ਪਰ ਉਹਦੇ ਲੈਣ ਤੋਂ ਬਾਅਦ ਜਿਹੜਾ ਸਾਡੇ ਗ੍ਰੰਥਾਂ ਚ ਦੋਸ਼ ਲਿਖਿਆ ਉਹ ਤੁਸੀਂ ਕਿਰਪਾ ਕਰ ਦਿਓ ਤੇ ਦੂਰ ਕਰ ਦਿਓ ਫਿਰ ਮਹਾਰਾਜ। ਹਾਂਜੀ, ਲਿਓ ਧੇਨ ਮੈਂ ਆਪ ਭਰੋਸੇ, ਕਰੋ ਪ੍ਰਤਿਗ ਹੋ ਕਹੋ ਸਭ ਦੋਸ਼ੇ। ਮੈਂ ਤੁਹਾਡੇ ਭਰੋਸੇ ਤੇ ਲੈ ਲੈਣਾ ਸੱਚੇ ਪਾਤਸ਼ਾਹ, ਲੈ ਲੈਣਾ, ਤੁਸੀਂ ਮੇਰੇ ਤੇ ਮਿਹਰ ਕਰਨੀ ਚ ਪਿੱਛੋਂ ਫਿਰ ਜੀ। ਹਾਂਜੀ, ਫਿਰ ਬੇਨਤੀ ਚ ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਉਹਨਾਂ ਵੱਡੇ ਵੱਡੇ ਖਤਰੇ ਵੀ ਮੁੱਲ ਲੈ ਲਏ ਜੀ। ਹਾਂਜੀ, ਖਤਰੇ ਲੈਂਦੇ ਹੀ ਉਹ ਜੀ ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਹੋਏ ਜੀ। ਡਰਾਕਲ ਬੰਦਾ ਕਿੱਥੋਂ ਇਹ ਕੰਮ ਕਰ ਸਕਦਾ ਜੀ, ਤੇ ਡਰਾਕਲਾਂ ਨੂੰ ਭਰੋਸਾ ਨਹੀਂ ਹੁੰਦਾ, ਤਾਂਹੀਓ ਉਹ ਡਰਾਕਲ ਹੁੰਦੇ ਚ ਜੀ। ਜੇ ਹੋਵੇ ਗੁਰੂ ਤੇ ਭਰੋਸਾ ਫਿਰ ਨਹੀਂ ਘਬਰਾਉਂਦਾ ਬੰਦਾ ਜੀ। ਹਾਂਜੀ, ਭਾਈ ਬਚਿੱਤਰ ਸਿੰਘ ਹੋਣਾ ਨੂੰ ਭਰੋਸਾ ਹੀ ਨਾ ਜੀ, ਅੱਜ ਕੇ ਆਖੋ ਵਾਹਿਗੁਰੂ। ਦੁਨੀ ਚੰਦ ਮੋਟਾ ਤਾਜ਼ਾ ਜੀ, ਐਡਾ ਵੱਡਾ ਉਹਦਾ ਸਰੀਰ ਤੇ ਦੂਰੋਂ ਹੀ ਪਤਾ ਲੱਗਦਾ ਸੀ ਵੀ ਦੁਨੀ ਚੰਦ ਜੀ ਆ ਰਹੇ ਨੇ ਜੀ, ਤੇ ਆਪ ਜਦੋਂ ਪਤਾ ਲੱਗਾ ਵੀ ਮਸਤਾ ਥੀ ਆ ਰਿਹਾ, ਤੇ ਦਸਵੇਂ ਪਾਤਸ਼ਾਹ ਕਹਿੰਦੇ ਵੀ ਉਸ ਹਾਥੀ ਨਾਲ ਸਾਡਾ ਹਾਥੀ ਮੁਕਾਬਲਾ ਕਰੇਗਾ ਜੀ। ਜਦੋਂ ਪਤਾ ਲੱਗਾ ਨਾ ਦੁਨੀ ਚੰਦ ਨੂੰ, ਹੁਣ ਭਰੋਸਾ ਨਹੀਂ ਸੀਗਾ ਜੀ। ਦੁਨੀ ਚੰਦ ਨੇ ਕਿਹਾ ਇਹ ਮੈਨੂੰ ਮਰਵਾਉਣਗੇ, ਨਾਲ ਦੇ ਬੰਦਿਆਂ ਨੂੰ ਕਿਹਾ, ਕਹਿਣ ਲੱਗਾ ਇਹ ਮਰਵਾ ਦੇਣਗੇ ਮੈਨੂੰ, ਉਹ ਸ਼ਰਾਬ ਪੀ ਕੇ ਹਾਥੀ ਆ ਰਿਹਾ, ਉਹਨੇ ਤੇ ਮਸਲ ਸੁੱਟਣਾ ਮੈਨੂੰ। ਉਹ ਸਿੰਘ ਕਹਿਣ ਤੇਰੀ ਕਲਗੀਧਰ ਨੇ ਡਿਊਟੀ ਲਾਈ, ਤੂੰ ਤਗੜਾ ਹੋ, ਪਰ ਭਰੋਸਾ ਨਹੀਂ ਸੀ ਹੈਗਾ ਜੀ। ਉਹ ਤੇ ਮੂੰਹ ਨਾ ਕਰੇ ਜੀ ਉਹਨੂੰ ਜੀ, ਤੇ ਰਾਤ ਕਿਲੇ ਤੋਂ ਰੱਸੀ ਲਮਕਾ ਕੇ ਥੱਲੇ ਆਉਣ ਲੱਗਾ ਤੇ ਡਿੱਗ ਕੇ ਲੱਤ ਟੁੱਟ ਗਈ ਸੀ ਉਹਦੀ ਜੀ, ਦੁਨੀ ਚੰਦ ਦੀ ਜੀ। ਪਤਾ ਲੱਗਾ ਵੀ ਦੁਨੀ ਚੰਦ ਭੱਜ ਗਿਆ। ਹਾਂਜੀ, ਜਿਨ੍ਹਾਂ ਨੂੰ ਭਰੋਸਾ ਨਹੀਂ ਉਹ ਛੇਤੀ ਭੱਜ ਜਾਂਦੇ ਜੀ। ਇਸ ਰਸਤੇ ਤੇ ਟਿਕਦੇ ਹੀ ਉਹ ਜਿਨ੍ਹਾਂ ਨੂੰ ਭਰੋਸਾ ਹੋਵੇ ਜੀ। ਆ ਗਏ ਬਾਬਾ ਬਚਿੱਤਰ ਸਿੰਘ ਜੀ, ਮਧਰਾ ਜਿਹਾ ਕੱਦ ਤੇ ਪਤਲਾ ਜਿਹਾ ਸਰੀਰ। ਮਹਾਰਾਜ ਮੇਰੇ ਤੇ ਕਰੋ ਕਿਰਪਾ ਤੇ ਮੈਂ ਕਰਦਾ ਮੁਕਾਬਲਾ। ਮਹਾਰਾਜ ਕਹਿੰਦੇ ਵੇਖ ਲਾ। ਭਾਈ ਬਚਿੱਤਰ ਸਿੰਘ ਹੁਣੀ ਕਹਿਣ ਲੱਗੇ, ਮਹਾਰਾਜ ਤੁਹਾਡਾ ਸਿਰ ਤੇ ਹੋਵੇ ਹੱਥ ਤੇ ਆ ਮਸਤ ਹਾਥੀ ਵੀ ਮੈਨੂੰ ਕੀੜੀ ਵਰਗਾ ਹੀ ਲੱਗਦਾ ਮਹਾਰਾਜ। ਵੇਖ ਲਓ ਗੁਰੂ ਤੇ ਭਰੋਸਾ ਜੀ, ਮਹਾਰਾਜ ਹਾਥੀ ਵੀ ਕੀੜੀ ਵਰਗਾ ਨਜ਼ਰ ਆਉਂਦਾ, ਤੁਹਾਡਾ ਹੱਥ ਹੋਣਾ ਚਾਹੀਦਾ ਜੀ। ਹਾਂਜੀ, ਤੇ ਬਚਿੱਤਰ ਸਿੰਘ ਹੋਣਾ ਫਿਰ ਕਮਾਲਾਂ ਕਰ ਦਿੱਤੀਆਂ ਹੈਗੀਆਂ ਜੀ। ਗੱਲ ਤੇ ਗੁਰੂ ਜੀ ਤੇ ਭਰੋਸੇ ਦੀ ਚ ਗੁਰਮੁਖੋ ਭਾਵਨਾ ਦੀ ਹੈ, ਉਹਨੂੰ ਕਿਤੇ ਭਰੋਸਾ ਹੀ। ਮਹਾਰਾਜ ਮੈਂ ਤੁਹਾਡੇ ਭਰੋਸੇ ਦਾਨ ਲੈਣ ਲੱਗਾ, ਸਾਡੇ ਗ੍ਰੰਥਾਂ ਚ ਬੜਾ ਕੁਝ ਲਿਖਿਆ ਇਹਦੇ ਬਾਰੇ। ਹਾਂਜੀ, ਗਰਭ ਜਾਤ ਕੋ ਹੋ ਨਹਿ ਕਰਹੋ, ਸ਼੍ਰੇਧ ਰਾਵਰ ਸ਼ਰਨੀ ਪਰ ਹੋ, ਚਾਹੋ ਅਲੰਬ ਦੋਹੇ ਲੋਕ ਤੁਮਾਰਾ। ਮੈਂ ਸੁਣਿਆ ਮਹਾਰਾਜ ਤੁਸੀਂ ਤੇ ਦੋਵਾਂ ਲੋਕਾਂ ਚ ਬੰਦੇ ਦੀ ਸਹਾਇਤਾ ਕਰ ਦਿੰਦੇ, ਇਸ ਲੋਕ ਵਿੱਚ ਵੀ ਤੇ ਉਸ ਲੋਕ ਵਿੱਚ ਵੀ, ਤੇ ਮੇਰੇ ਤੇ ਵੀ ਹੁਣ ਕਿਰਪਾ ਕਰਿਓ, ਮੈਂ ਲੈਣ ਨੂੰ ਤਿਆਰ ਹਾਂ, ਪਰ ਦਾਨ ਲੈਣ ਪਿੱਛੋਂ ਮੇਰੇ ਤੇ ਕਿਰਪਾ ਕਰਨੀ ਚੇ। ਹਾਂਜੀ, ਹੋਹੋ ਸਮਰੱਥ ਕਰੋ ਨਿਸਤਾਰਾ, ਤੇ ਮੇਰਾ ਨਿਸਤਾਰਾ ਕਰ ਦਿਓ ਸੱਚੇ ਪਾਤਸ਼ਾਹ, ਗੱਜ ਕੇ ਆਖੋ ਵਾਹਿਗੁਰੂ। ਵੇਖੋ ਕਿੱਡਾ ਚੰਗਾ ਜੀ, ਇਹ ਦਾਨ ਲੈਣ ਤੋਂ ਪਹਿਲਾਂ ਹੀ ਆਪਣਾ ਭਲਾ ਕਰਾ ਲਿਆ ਜੀ ਇਹਨੇ ਜੀ। ਹਾਂਜੀ, ਇਹ ਦਾਨ ਸ਼ਬਦ ਤੋਂ ਚਿੜਨਾ ਹੋਵੇ ਸਾਨੂੰ ਜੀ, ਫਿਰ ਬੇਨਤੀ ਹੈ ਸਾਡੇ ਬੰਦੇ ਨਾ ਸੋਚਦੇ ਨਾ ਸਮਝਦੇ, ਨਿੱਕੀ ਜੀ ਗੱਲ ਇੱਕ ਸ਼ਬਦ ਲੈ ਕੇ ਚਿੜਖਾ ਜਾਂਦੇ ਜੀ। ਹਾਂਜੀ, ਇਹ ਤੇ ਗੁਰੂ ਸਾਹਿਬ ਕੌਤਕ ਰਚਨ ਦਾ ਹੈ ਜੀ, ਵੀ ਕਿੰਨਾ ਕੁ ਕੋਈ ਭਲਾ ਕਰਨ ਲਈ ਤਿਆਰ ਹੈ ਕਿਸੇ ਦਾ ਜੀ, ਕੌਤਕ ਰਚਿਆ ਜੀ। ਉਹ ਸਿਆਣਾ ਕਿੰਨਾ ਨਿਕਲਿਆ ਜੀ ਵੇਖੋ। ਹਾਂਜੀ, ਇੰਨਾ ਸਿਆਣਾ ਨਿਕਲਿਆ ਵੀ ਅਜੇ ਲਈਆਂ ਤਾਂ ਹੈਗੀਆਂ ਨੀ ਗਾਵਾਂ, ਤੇ ਉਹਨੇ ਨਿਸਤਾਰਾ ਪਹਿਲਾਂ ਹੀ ਕਰਾ ਲਿਆ ਜੀ ਆਪਣਾ ਜੀ, ਨਿਸਤਾਰਾ ਪਹਿਲਾਂ ਕਰਾ ਲਿਆ। ਉਹ ਦੱਸਦੇ ਇੱਕ ਗਰੀਬ ਬਜ਼ੁਰਗ ਬੀਬੀ ਮਹਾਰਾਜ ਦੇ ਦਰ ਤੇ ਸੇਵਾ ਕਰਦੀ ਸੀ, ਤੇ ਗਰੀਬੀ ਬੜੀ। ਇੱਕ ਦਿਨ ਮਹਾਰਾਜ ਕਹਿੰਦੇ ਮੰਗ ਕੀ ਮੰਗਣਾ, ਨਾ ਸੰਤਾਨ ਸੀ। ਮਹਾਰਾਜ ਕਹਿੰਦੇ ਗੱਲ ਇੱਕੋ ਹੀ ਮੰਗੀ, ਸੋਚ ਕੇ ਆਈ, ਸੋਚ ਕੇ ਆਈ। ਕਹਿਣ ਲੱਗੀ ਮਹਾਰਾਜ ਮੇਰੇ ਵਿਹੜੇ ਵਿੱਚ ਮੇਰੀ ਨੂੰਹ ਸੋਨੇ ਦੀ ਕਟੋਰੀ ਵਿੱਚ ਮੇਰੇ ਪੋਤਰੇ ਨੂੰ ਦਹੀਂ ਖਵਾਉਂਦੀ ਹੋਏ ਜੀ। ਮਹਾਰਾਜ ਕਹਿੰਦੇ ਤੁਸੀਂ ਤਾਂ ਸਾਰਾ ਹੀ ਕੁਝ ਹੀ ਮੰਗ ਲਿਆ ਬੀਬੀ,
ਕਹਿਣ ਲੱਗੀ ਮਹਾਰਾਜ ਤੁਸੀਂ ਕਿਹਾ ਸੀ ਸੋਚ ਕੇ ਆਈ, ਮੈਂ ਸੋਚ ਕੇ ਆਈ ਆ, ਹਾਂ ਮੇਰੇ ਵਿਹੜੇ ਵਿੱਚ ਮੇਰੀ ਨੂੰਹ ਸੋਨੇ ਦੀ ਕਟੋਰੀ ਵਿੱਚ ਮੇਰੇ ਪੋਤਰੇ ਨੂੰ ਦਹੀਂ ਖਵਾਉਂਦੀ ਹੋਏ ਜੀ, ਤੇ ਨੂੰਹ ਤਾਂ ਹੋਏਗੀ ਜਦੋਂ ਪੁੱਤ ਹੋਏਗਾ, ਹਾਂਜੀ, ਤੇ ਸੋਨੇ ਦੀ ਕਟੋਰੀ ਸਾਰਿਆਂ ਦੇ ਘਰ ਥੋੜੀ ਹੁੰਦੀ ਸੀ, ਅਮੀਰਾਂ ਕੋਲ ਹੁੰਦੀ ਸੀ, ਭਾਵ ਉਹਨੇ ਬਾਹਰ ਦੀਆਂ ਦਾਤਾਂ ਮੰਗ ਲਈਆਂ ਜੀ। ਹੁਣ ਧਿਆਨ ਨਾਲ ਸੁਣੋ, ਇਹਨੇ ਪਹਿਲਾਂ ਹੀ ਆਪਣਾ ਭਲਾ ਕਰਾ ਲਿਆ ਜੀ ਇਸ ਬ੍ਰਾਹਮਣ ਨੇ। ਹਾਂਜੀ, ਸਰਲ ਹਿਰਦੈ ਦਿਜ ਬਿਨੈ ਜੋ ਠਾਨੀ, ਕਿਰਪਾ ਨਿਧਾਨ ਬੇਹਸ ਕੇ ਮਾਨੀ। ਤੇ ਗੁਰੂ ਸਾਹਿਬ ਖੁਸ਼ ਹੋ ਗਏ ਜੀ ਵੀ ਇਹ ਚੰਗਾ ਬੰਦਾ ਜੀ। ਮਹਾਰਾਜ ਕਹਿਣ ਲੱਗੇ ਠੀਕ ਹੈ ਭਾਈ। ਹਾਂਜੀ, ਜੇ ਨਰ ਕਰੈ ਭਰੋਸਾ ਗੁਰ ਕੋ, ਨਹਿ ਡੁਲਾਏ ਦਿੜ ਨਿਸ਼ਚਾ ਉਰ ਕੋ। ਹੁਣ ਹੱਥ ਜੋੜੋ ਤੇ ਗੱਜ ਕੇ ਆਖੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਮਹਾਰਾਜ ਸਾਰੀ ਸੰਗਤ ਵਿੱਚ ਕਹਿਣ ਲੱਗੇ, ਉਹ ਬ੍ਰਾਹਮਣ ਵੀ ਸੁਣਨ ਲੱਗ ਪਿਆ। ਮਹਾਰਾਜ ਕਹਿੰਦੇ ਭਾਈ, ਜਿਹੜਾ ਗੁਰੂ ਨਾਨਕ ਸਾਹਿਬ ਦੇ ਦਰ ਤੇ ਭਰੋਸਾ ਰੱਖਦਾ, ਗੁਰੂ ਨਾਨਕ ਸਾਹਿਬ ਤੋੜ ਨਿਭਾਉਂਦੇ ਉਹਦੇ ਨਾਲ। ਕਹਿਣ ਲੱਗੇ ਮਹਾਰਾਜ ਕਹਿੰਦੇ, ਕਿਉਂ ਨੀ ਤੇਰਾ ਭਲਾ ਕਰਨਗੇ ਗੁਰੂ ਨਾਨਕ ਸਾਹਿਬ। ਹਾਂਜੀ, ਤਿੰਨ ਕੇ ਕਿਉਂ ਨਾ ਸਹਾਇਕ ਹੋਏ, ਸ਼੍ਰੀ ਨਾਨਕ ਜਗ ਸੂਰਜ ਜੋਏ। ਮਹਾਰਾਜ ਗੁਰੂ ਨਾਨਕ ਸਾਹਿਬ ਜਗਤ ਦੇ ਸੂਰਜ ਨੇ। ਕਹਿਣ ਲੱਗੇ, ਕਿਉਂ ਨੀ ਤੇਰਾ ਭਲਾ ਕਰਨਗੇ ਤੂੰ। ਮਹਾਰਾਜ ਕਹਿਣ ਲੱਗੇ, ਤਗੜਾ ਹੋ ਤੇ ਕਰ ਭਲਾ ਇਹਨਾਂ ਦਾ ਜੀ। ਫਿਰ ਬੇਨਤੀ, ਭਲਾ ਤੇ ਗੁਰੂ ਸਾਹਿਬ ਨੇ ਕਰਨਾ ਜੀ, ਇਹਨੇ ਕੀ ਕਰਨਾ ਜੀ। ਪਰ ਬਾਹਰੀ ਤੌਰ ਤੇ ਵਿਖਾਇਆ ਵੀ ਹਰ ਕੋਈ ਬੰਦਾ ਕਿਸੇ ਦਾ ਭਲਾ ਨੀਚੇ ਮੰਗ ਸਕਦਾ ਜੀ। ਮੈਂ ਇੱਕ ਮਹਾਤਮਾ ਦੀ ਗੱਲ ਸੁਣੀ, ਉਹ ਕਹਿੰਦੇ ਤੁਸੀਂ ਕਿਸੇ ਦੇ ਭਲੇ ਦੀ ਅਰਦਾਸ ਕਰੋ, ਰੱਬ ਤੁਹਾਡਾ ਜ਼ਿਆਦਾ ਭਲਾ ਕਰੇਗਾ ਜੀ, ਤੁਹਾਡਾ ਜ਼ਿਆਦਾ ਭਲਾ ਹੋ ਜਾਏਗਾ ਜੀ। ਹਾਂਜੀ, ਪਰ ਕੌਣ ਤਿਆਰ ਹੈਗਾ ਜੀ। ਮਹਾਰਾਜ ਨੇ ਵਿਖਾ, 100 ਬੰਦੇ ਤੇ ਭੱਜ ਗਏ ਤੇ ਇੱਕੋ ਨਿਕਲਿਆ ਜੀ ਉਹਨਾਂ ਚੋਂ ਜੀ। ਹਾਂਜੀ, ਤਬ ਸੰਕਲਪ ਕੀਨ ਸ਼ੁਭ ਭਾਂਤੀ, ਲੀਨਸ ਤਪੇ ਗ੍ਰਾਮ ਗੁਜਰਾਤੀ। ਉਹਨਾਂ ਗੁਜਰਾਤੀ ਬ੍ਰਾਹਮਣਾਂ ਚੋਂ ਇੱਕ ਜਿਹੜਾ ਸੀ, ਉਹ ਫਿਰ ਸੰਕਲਪ ਕਰਦਾ ਵੀ ਮੈਂ ਲੈਣਾ ਇਹ ਸਾਰਾ ਦਾਨ, ਮੈਂ ਇਕੱਲਾ ਲੈ ਲੈਣਾ ਜੀ। ਦਾਨ ਲੈਣਾ ਵੀ ਸੌਖਾ ਨਹੀਂ ਹੈਗਾ ਜੀ, ਮਾਫ ਕਰਿਓ, ਇਹ ਗੱਲ ਮੰਨਣੀ ਪਏਗੀ ਸਾਨੂੰ ਜੀ। ਆ ਜਿਹੜੀ ਮਾਇਆ ਤੁਸੀਂ ਦਿੰਦੇ ਹੋ ਨਾ ਜੀ, ਇਹ ਮਾਇਆ ਵਾਹਿਗੁਰੂ ਮਿਹਰ ਹੀ ਕਰੇ ਤਾਂ ਹੀ ਭੱਜ ਸਕਦੀ ਜੀ ਸਾਨੂੰ ਜੀ। ਹਾਂਜੀ, ਨਹੀਂ ਤੇ ਇਸ ਮਾਇਆ ਨੂੰ ਬਚਾਉਣਾ ਵੀ ਔਖਾ ਹੈਗਾ ਜੀ। ਸੱਚੀ ਗੱਲ 'ਚ ਸਤਿਗੁਰੂ ਦੀ ਹਜ਼ੂਰੀ 'ਚ ਸੱਚੀ ਗੱਲ ਕਰਨੀ ਚਾਹੀਦੀ ਹੈ। ਹਾਂਜੀ, ਸਾਡੇ ਕੋਲੋਂ ਤਾਂ ਜਿੰਨੀ ਤੁਸੀਂ ਮਾਇਆ ਦਿੰਦੇ, ਇਮਾਨਦਾਰੀ ਨਾਲ ਦਸਵੰਧ ਨਹੀਂ ਕੱਢਿਆ ਜਾਂਦਾ ਜੀ, ਹੋਰ ਅਸੀਂ ਕੀ ਕਰਾਂਗੇ ਜੀ। ਹਾਂਜੀ, ਵੇਖਣ ਨੂੰ ਤੇ ਪੂਜਾ ਦੀ ਮਾਇਆ ਵਧੀਆ ਲੱਗਦੀ ਹੈ ਜੀ, ਪਰ ਜੇ ਵਾਹਿਗੁਰੂ ਜੀ ਦਾ ਨਾਮ ਨਾ ਹੋਵੇ, ਗੁਰੂ ਦਾ ਭੈ ਨਾ ਹੋਵੇ, ਤੇ ਬੁੱਧੀ ਵੀ ਛੇਤੀ ਭ੍ਰਿਸ਼ਟ ਕਰ ਦਿੰਦੀ ਜੀ ਬੰਦੇ ਦੀ ਜੀ। ਉਹ ਕਹਿਣ ਲੱਗਾ, ਮਹਾਰਾਜ ਮੈਂ ਤਿਆਰ ਹਾਂ ਸੱਚੇ ਪਾਤਸ਼ਾਹ। ਹਾਂਜੀ, ਗੁਰ ਕਰ ਕੋ ਜਲ ਕਰ ਪਗ ਧਾਰਾ, ਹਾਂਜੀ, ਸ਼ਾਮ ਬਰਨ ਹੋਏ ਗਾ ਤਨ ਸਾਰਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਲੈ ਫਿਰ ਸਾਰੇ ਦੇ ਸਾਰੀਆਂ ਹੀ 100 ਕਪਲਾ ਗਾਵਾਂ ਤੈਨੂੰ ਦਿੱਤੀਆਂ ਜੀ। ਕਹਿਣ ਦੀ ਦੇਰ ਸੀ, ਉਹਦਾ ਸਰੀਰ ਕਾਲਾ ਪੈ ਗਿਆ ਤੇ ਬੁਖਾਰ ਚੜ ਗਿਆ ਜੀ ਉਹਨੂੰ ਜੀ। ਹਾਂਜੀ, ਭਾਵ ਵੀ ਉਹ ਥੋੜਾ ਬਹੁਤਾ ਆ ਗਿਆ ਜੀ ਉਹਦੇ ਤੇ। ਹਾਂਜੀ, ਚਿੱਤ ਬਿਆਕੁਲ ਧੀਰਜ ਨਹਿ ਰਹਿਓ, ਸੰਕਟ ਨਿਜ ਸਰੀਰ ਪਰ ਲਹਿਓ। ਬਸ ਵਿਆਕੁਲ ਹੋ ਗਿਆ ਤੇ ਧਰਤੀ ਤੇ ਡਿੱਗਣ ਵਰਗਾ ਹੋ ਗਿਆ ਜੀ, ਸੰਕਟ ਆਇਆ ਜੀ ਉਹਨੂੰ ਜੀ। ਹਾਂਜੀ, ਬਹੁ ਪੀੜਤ ਹੋਇ ਗਿਰਾ ਉਚਾਰੀ, ਅਬ ਸਹਾਏ ਕੀ ਰਾਵਰ ਬਾਰੀ। ਫਿਰ ਉਹਨੇ ਕਿਹਾ, ਮਹਾਰਾਜ ਮੇਰਾ ਕੰਮ ਸੀ ਜਿੱਥੋਂ ਤੱਕ ਮੈਂ ਕਰਦਾ, ਹੁਣ ਤੁਹਾਡਾ ਕੰਮ ਸ਼ੁਰੂ ਹੋ ਰਿਹਾ ਮਹਾਰਾਜ, ਹੁਣ ਦਾਨ ਲੈਣ ਤੋਂ ਬਾਅਦ ਤੁਸੀਂ ਮੇਰੀ ਰਾਖੀ ਕਰਨੀ ਸੀ, ਮਹਾਰਾਜ ਹੁਣ ਕਰੋ ਮੇਰੀ ਰਾਖੀ ਸੱਚੇ ਪਾਤਸ਼ਾਹ। ਹਾਂਜੀ, ਤਰਾਸ ਵਿਸਾਲ ਰਹੋ ਸਭ ਮੇਰਾ, ਤਰਾਸ ਵਿਸਾਲ ਰਹੋ ਸਭ ਮੇਰਾ, ਮੇਰਾ ਸਾਰਾ ਹੁਣ ਦੁੱਖ ਦੂਰ ਕਰ ਦਿਓ ਸੱਚੇ ਪਾਤਸ਼ਾਹ। ਹਾਂਜੀ, ਕਿਰਪਾ ਨਿਧਾਨ ਜਾਨ ਕਰ ਚੇਰਾ, ਮੈਨੂੰ ਆਪਣਾ ਚੇਲਾ ਜਾਣੋ, ਬ੍ਰਾਹਮਣ ਨਾ ਜਾਣੋ, ਮੈਨੂੰ ਆਪਣਾ ਸਿੱਖ ਜਾਣੋ। ਮੈਂ ਪਹਿਲਾਂ ਹੀ ਗੱਲ ਕਰ ਲਈ ਮਹਾਰਾਜ, ਮੈਂ ਪਹਿਲਾਂ ਗੱਲ ਕੀਤੀ ਤੁਹਾਡੇ ਨਾਲ। ਹਾਂਜੀ, ਸੁਣ ਸਤਿਗੁਰ ਨੇ ਕਰ ਸਿਰ ਧਾਰਾ, ਤੇ ਵੇਖੋ ਉਹਦੇ ਭਾਗ ਜੀ। ਅੱਛਾ, ਹੁਣ ਤੱਕ ਜਿੰਨੀ ਤੁਸੀਂ ਗੁਰੂ ਤੇਗ ਬਹਾਦਰ ਜੀ ਦੀ ਕਥਾ ਸੁਣੀ, ਹੁਣ ਤੱਕ ਇਹ ਪਹਿਲਾ ਬੰਦਾ ਜੀ,
ਹੁਣ ਤੱਕ ਦੀ। ਮਹਾਰਾਜ ਨੇ ਫਿਰ ਉਹਨੂੰ ਕੋਲ ਸੱਦਿਆ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਫਿਰ ਉਸ ਬ੍ਰਾਹਮਣ ਦੇ ਸਿਰ ਤੇ ਹੱਥ ਰੱਖਿਆ ਜੀ। ਇਹ ਕਿਤੇ ਸਭ ਛੋਟੀ ਦੀ ਗੱਲ, ਉਹਨੇ ਵੀ ਭਰੋਸਾ ਜੂ ਕੀਤਾ ਸੀ ਗੁਰੂ ਜੀ ਉੱਤੇ ਜੀ। ਮਹਾਰਾਜ ਨੇ ਉਹਦੇ ਸਿਰ ਤੇ ਹੱਥ ਰੱਖਿਆ ਜੀ। ਹਾਂਜੀ, ਕਸ਼ਟ ਪ੍ਰਤ ਗ੍ਰਹ ਤੁਰੰਤ ਬਿਦਾਰਾ ਤੇ ਸਿਰ ਤੇ ਹੱਥ ਰੱਖਣ ਦੀ ਦੇਰ ਸੀ ਸਮਰੱਥ ਗੁਰੂ, ਸਿਰ ਹੱਥ ਧਰਿਓ। ਜਦੋਂ ਸਿਰ ਤੇ ਹੱਥ ਰੱਖਿਆ ਉਹਦਾ ਰੋਗ ਦੁੱਖ ਤਕਲੀਫ ਸਾਰੀ ਉਸੇ ਵੇਲੇ ਹੀ ਦੂਰ ਹੋ ਗਈ ਜੀ, ਉਸੇ ਵੇਲੇ ਦੂਰ ਹੋ ਗਈ। ਉਹ ਫਿਰ ਉਵੇਂ ਦਾ ਉਵੇਂ ਹੋ ਗਿਆ। ਹਾਂਜੀ, ਸੀਤਲ ਭਇਓ ਤਪਤ ਸਭ ਭਾਗੀ, ਸਭ ਬੁਖਾਰ ਬਖੂਰ ਦੂਰ ਹੋ ਗਿਆ ਜੀ ਉਹਦਾ ਜੀ। ਹਾਂਜੀ, ਜਿਮ ਰਵ ਤੇਜ ਹੋਏ ਘਨ ਆਗੀ, ਹਾਂਜੀ, ਗੁਰੂ ਹਾਥ ਕੋ ਭਿਖਿਓ ਪ੍ਰਭਾਉ, ਦਇਓ ਦੀਨ ਤਜ ਜਾਤ ਸੁਭਾਉ। ਹੁਣ ਗੱਲ ਅੱਗੋਂ ਬਹੁਤੇ ਕਮਾਲ ਦੀ ਹੈ, ਬੜੇ ਧਿਆਨ ਨਾਲ ਸੁਣਿਓ। ਹੁਣ ਉਹਨੇ ਸੌ ਗਾਵਾਂ ਕੀ ਕਰਨੀਆਂ ਸੀ ਕਪਲਾ ਜੀ ਉਹਨੇ ਦੀ। ਹਾਂਜੀ, ਮਹਾਰਾਜ ਨੇ ਪਿੰਡ ਦੇ ਬੰਦਿਆਂ ਨੂੰ ਸੱਦਿਆ ਤੇ ਸੌ ਕੁ ਪਰਿਵਾਰ ਪਿੰਡ ਵਿੱਚ ਸੀ। ਮਹਾਰਾਜ ਨੇ ਕਿਹਾ ਇੱਕ ਇੱਕ ਗਾਂ ਸਾਰੇ ਲੈ ਜਾਓ। ਕਹਿਣ ਲੱਗੇ ਸਾਰੇ ਲੈ ਜਾਓ ਪਿੰਡ ਦੇ ਬੰਦਿਆਂ ਨੂੰ। ਪਹਿਲੀਆਂ ਤੇ ਗਾਵਾਂ ਵੰਡੀਆਂ ਜੀ ਗੁਰੂ ਜੀ ਨੇ, ਤੇ ਗਾਵਾਂ ਵੀ ਕਪਲਾ ਵੰਡੀਆਂ ਜੀ। ਤੇ ਹੁਣ ਬ੍ਰਾਹਮਣ ਦੇ ਸਿਰ ਤੇ ਰੱਖਤਾ ਹੀ ਹੱਥ ਗੁਰਮੁਖੋ, ਸੱਚੀ ਗੱਲ ਚ ਪ੍ਰਤੱਖ ਰੂਪ ਵਿੱਚ, ਸਰਗੁਣ ਰੂਪ ਵਿੱਚ ਜਿਹਦੇ ਤੇ ਮੇਰੇ ਸਤਿਗੁਰੂ ਜੀ ਨੇ ਹੱਥ ਰੱਖਿਆ ਉਹਦੇ ਅੰਦਰ ਕੀ ਵਰਤਿਆ ਹੋਏਗਾ ਇਹ ਤੇ ਉਹ ਹੀ ਜਾਣਦਾ ਜੀ, ਇਹ ਤੇ ਉਹ ਹੀ ਜਾਣਦਾ। ਗੁਰੂ ਸਾਹਿਬ ਦਾ ਸਿਰ ਤੇ ਹੱਥ ਹੋਣਾ ਬਹੁਤੀ ਵੱਡੀ ਗੱਲ ਹੈ, ਬਹੁਤੀ ਵੱਡੀ ਗੱਲ। ਸਿੱਖ ਤਰਸਦੇ ਹੁੰਦੇ ਵੀ ਮਹਾਰਾਜ ਉਂਗਲ ਲਾਉਣ ਸਾਨੂੰ ਜੀ, ਤੇ ਸਿਰ ਤੇ ਹੱਥ ਰੱਖਣਾ ਜੀ। ਹਾਂਜੀ, ਇਹ ਬੜੀ ਵੱਡੀ ਗੱਲ ਹੈ। ਆ ਜਿਹੜਾ ਵੇਖਦੇ ਨਾ ਲੱਖਾਂ ਦੀਆਂ ਲੈਣਾਂ ਲੱਗੀਆਂ ਤੇ ਐਂ ਕਰੀ ਜਾਂਦੇ, ਇਹਨਾਂ ਦੇ ਹੱਥਾਂ 'ਚ ਨਹੀਂ ਤੇ ਕੁਛ ਹੈਗਾ ਜੀ, ਮਾਫ ਕਰਿਓ। ਲੈਣਾਂ ਲੱਗੀਆਂ ਤੇ ਐਂ ਕਰੀ ਜਾਂਦੇ ਜੀ, ਭਜਨ ਕਰਨ ਵਾਲੇ ਛੇਤੀ ਨਹੀਂ ਕਿਸੇ ਦੇ ਸਿਰ ਤੇ ਹੱਥ ਰੱਖਦੇ ਜੀ। ਹਾਂਜੀ, ਸੱਚੇ ਪਾਤਸ਼ਾਹ ਨੇ ਰੱਖਿਆ ਸਿਰ ਤੇ ਹੱਥ, ਸਭ ਤੋਂ ਪਹਿਲਾਂ ਤਾਂ ਉਹਦੇ ਬ੍ਰਾਹਮਣ ਹੋਣ ਦਾ ਮਾਣ ਦੂਰ ਕੀਤਾ ਗੁਰੂ ਜੀ ਨੇ ਜੀ। ਸਭ ਤੋਂ ਪਹਿਲਾਂ ਤੇ ਉਹ ਦੂਰ ਹੋਇਆ ਜੀ। ਆਖਰ ਗੁਰੂ ਦੇ ਹੱਥ ਨੇ ਕੋਈ ਤੇ ਸ਼ਕਤੀ ਵਿਖਾਉਣੀ ਹੈ ਨਾ ਜੀ, ਕੋਈ ਤੇ ਕਰਾਮਾਤ ਵਿਖਾਉਣੀ ਹੈ। ਸਭ ਤੋਂ ਪਹਿਲਾਂ ਉਹਦੇ ਅੰਦਰ ਦੇ ਬ੍ਰਾਹਮਣ ਹੋਣ ਦਾ ਮਾਣ ਦੂਰ ਹੋ ਗਿਆ ਜੀ। ਹਾਂਜੀ, ਨਮੋ ਠਾਨ ਪੁੰਨ ਵਿਖੇ ਬਖਾਨੀ, ਉਹਨੇ ਫਿਰ ਸਾਰਿਆਂ ਦੇ ਵਿੱਚ ਲੰਮੇ ਪਿਆ ਜੀ ਗੁਰੂ ਤੇਗ ਬਹਾਦਰ ਸਾਹਿਬ ਅੱਗੇ ਜੀ, ਪੂਰਾ ਲੰਮੇ ਪੈ ਕੇ ਤੇ ਫਿਰ ਐ ਤਾਂ ਨੂੰ ਵੇਖ ਕੇ ਬੇਨਤੀ ਕੀਤੀ ਉਹਨੇ। ਹਾਂਜੀ, ਦੇਤ ਲੇਤ ਤੁਮ ਹੀ ਸਭ ਥਾਨੀ, ਮਹਾਰਾਜ ਤੁਹਾਡੀ ਕਿਰਪਾ ਨਾਲ ਜਦੋਂ ਤੁਸੀਂ ਹੁਣ ਸਿਰ ਤੇ ਹੱਥ ਰੱਖਿਆ ਇੱਕ ਗੱਲ ਦਾ ਚਾਨਣ ਹੋ ਗਿਆ, ਲੈਣ ਵਾਲੇ ਤੇ ਦੇਣ ਵਾਲੇ ਤੁਸੀਂ ਆਪ ਹੀ ਹੋ ਮਹਾਰਾਜ। ਤੇ ਇਹ ਵੀ ਗੱਲ ਸਮਝ ਆ ਜਾਣੀ, ਬੜੀ ਵੱਡੀ ਗੱਲ, ਪਾਠ ਤੇ ਰੋਜ਼ ਕਰੀ ਜਾਂਦੇ, ਇੱਕ ਦਾਤੇ ਇੱਕ ਭਿਖਾਰੀ ਦੀ ਸਭ ਤੇਰੇ ਚੋਜ, ਪਰ ਦਾਤੇ ਵੀ ਅਸੀਂ ਆਪਣੇ ਆਪ ਨੂੰ ਮੰਨਦੇ ਤੇ ਦੂਜੇ ਨੂੰ ਭਿਖਾਰੀ ਵੀ ਮੰਨਦੇ ਜੀ। ਹਾਂਜੀ, ਜਦੋਂ ਪਤਾ ਲੱਗ ਜਾਏ ਵੀ ਲੈਣ ਦੇਣ ਵਾਲਾ ਹੈ ਹੀ ਉਹ ਆਪ ਹੈ ਜੀ, ਤੇ ਖੇਡ ਹੀ ਮੁੱਕ ਜਾਂਦੀ ਜੀ ਸਾਰੀ। ਇਹ ਬ੍ਰਹਮ ਅਵਸਥਾ ਚ, ਬ੍ਰਹਮ ਅਵਸਥਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ। ਅਸੀਂ ਸੰਸਾਰੀ ਬੰਦੇ ਹਾਂ, ਅਸੀਂ ਕੋਈ 1100 ਸਗਨ ਦੇ ਤੇ ਅਸੀਂ 2100 ਮੋੜਨਾ ਹੁੰਦਾ ਜੀ ਉਹਨੂੰ ਜੀ, ਸੰਸਾਰੀ ਨੂੰ ਹੋਏ ਜੀ। ਇਹ ਬ੍ਰਹਮ ਅਵਸਥਾ ਹੈਗੀ ਜੀ, ਬ੍ਰਹਮ ਜੀ ਸੰਸਾਰੀਆਂ ਵਿੱਚ ਲੈਣ ਦੇਣ ਹੈ, ਬ੍ਰਹਮ ਅਵਸਥਾ ਵਿੱਚ ਲੈਣ ਦੇਣ ਨਹੀਂ ਹੈਗਾ ਜੀ, ਉੱਥੇ ਬਰਾਬਰ ਹੀ ਹੈ ਜੀ। ਉਹ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਮੈਨੂੰ ਲੱਗ ਗਿਆ ਪਤਾ ਕਿ ਲੈਣ ਦੇਣ ਵਾਲੇ ਸਭ ਤੁਸੀਂ ਹੋ ਮਹਾਰਾਜ, ਆਪੇ ਲੈਣ ਵਾਲੇ ਤੇ ਆਪੇ ਦੇਣ ਵਾਲੇ ਹੈ, ਆਪ ਹੀ ਤੇ ਮੇਰੇ ਕੋਲ ਮਿਹਰ ਕਰਕੇ ਲੈ ਲਈਆਂ ਹੈ, ਤੇ ਹੁਣ ਆਪੇ ਮਿਹਰ ਕਰਕੇ ਗਾਂਹ ਵੰਡ ਦਿੱਤੀਆਂ, ਦੇਣ ਵਾਲੇ ਵੀ ਤੁਸੀਂ ਆਪ ਹੋ, ਲੈਣ ਵਾਲੇ ਵੀ ਆਪ, ਵੰਡਣ ਵਾਲੇ ਵੀ ਤੁਸੀਂ ਆਪ ਹੋ। ਹਾਂਜੀ, ਇੱਕ ਮਹਿ ਥਿਰ ਕੈ ਹੋਵਤ ਦਾਤਾ, ਹਾਂਜੀ, ਦੁਤੀਏ ਮਹਿ ਜਾਚਤ ਚਿਤ ਰਾਤਾ, ਇੱਕ ਸਰੀਰ ਵਿੱਚ ਭਿਖਾਰੀ ਬਣ ਕੇ ਮੰਗ ਰਹੇ ਹੋ, ਦੂਜੇ ਸਰੀਰ ਵਿੱਚ ਦਾਤੇ ਬਣ ਕੇ ਵੰਡ ਰਹੇ ਹੋ ਜੀ। ਇਹ ਬ੍ਰਹਮ ਅਵਸਥਾ ਚ, ਬ੍ਰਹਮ ਅਵਸਥਾ। ਹਾਂਜੀ, ਮਮ ਗਰਜ਼ੀ ਕੀ ਅਰਜ਼ੀ ਸੁਣੀਐ,
ਅਪਰ ਦਾਸ ਸਮ ਸੇਵਕ ਜਨੀਐ। ਸਤਿਗੁਰੂ ਜੀ ਨੇ ਉਹਦੇ ਸਿਰ ਤੇ ਹੱਥ ਰੱਖਿਆ, ਅਵਸਥਾ ਤੋਂ ਉਹਦੀ ਬਹੁਤ ਮਹਾਨ ਬਣ ਗਈ। ਪਰ ਮਹਾਨ ਅਵਸਥਾ ਵਾਲਾ ਵੀ ਗੁਰੂ ਅੱਗੇ ਇਹ ਤਰਲੇ ਲੈਂਦੇ ਹੀ ਰਹੇ ਜੀ। ਪਤਾ ਕੀ ਜੀ, ਗੱਲ ਧਿਆਨ ਨਾ ਸੁਣਿਓ, ਮਹਾਨ ਅਵਸਥਾ ਵਾਲਾ ਵੀ ਗੁਰੂ ਅੱਗੇ ਇਹ ਤਰਲੇ ਲੈਂਦਾ ਹੀ ਰਹੇ ਜੀ। ਉਹਨੇ ਹੱਥ ਜੋੜੇ, ਮਹਾਰਾਜ ਲੈਣ ਦੇਣ ਵਾਲੇ ਤੁਸੀਂ ਹੋ, ਮੈਨੂੰ ਆਪਣਾ ਗਰੀਬੜਾ ਜਿਹਾ ਸਿੱਖ ਜਾਣੋ ਮਹਾਰਾਜ, ਮੈਂ ਗਰੀਬ ਜਿਹਾ ਬੰਦਾ, ਮੈਨੂੰ ਆਪਣਾ ਸਿੱਖ ਬਣਾਓ, ਮੈਨੂੰ ਆਪਣਾ ਸੇਵਕ ਬਣਾਓ ਸੱਚੇ ਪਾਤਸ਼ਾਹ। ਹਾਂਜੀ, ਮਾਨੋ ਮੋਹੇ ਕਹਿਓ ਇਮ ਕਰੀਐ, ਹਾਂਜੀ ਚਰਨ ਆਪਨੋ ਮਮ ਸਿਰ ਧਰੀਐ। ਵੇਖੋ ਸਾਰਾ ਕੁਝ ਹੀ ਉਹ ਬ੍ਰਾਹਮਣ ਲੈ ਗਿਆ ਜੀ, ਸਾਰਾ ਕੁਝ ਹੀ। ਪਤਾ ਕੀ ਕਹਿਣ ਲੱਗਾ, ਮਹਾਰਾਜ ਮੈਂ ਪਹਿਲਾਂ ਕਿਹਾ ਸੀ ਜੋ ਮੈਂ ਮੰਗੂ ਉਹ ਦੇਣਾ ਜੇ। ਮਹਾਰਾਜ ਕਹਿੰਦੇ ਦੱਸ, ਮਹਾਰਾਜ ਲੰਮੇ ਨੂੰ ਪਿਆ ਹੋਇਆ ਸੀਗਾ, ਹੁਣ ਇੱਕ ਕਿਰਪਾ ਕਰੋ, ਜਿੱਥੇ ਆਪਣਾ ਹੱਥ ਮੇਰੇ ਸਿਰ ਤੇ ਰੱਖਿਆ ਨਾ, ਲੰਮੇ ਪਿਆ ਸਿਰ ਮੇਰਾ ਤੁਹਾਡੇ ਚਰਨਾਂ ਚ ਹੈ, ਇੱਕ ਕਿਰਪਾ ਕਰੋ ਆਪਣਾ ਚਰਨ ਚੁੱਕੋ ਤੇ ਮੇਰੇ ਸਿਰ ਤੇ ਰੱਖ ਦਿਓ ਮਹਾਰਾਜ। ਵੇਖੋ ਕਿੱਡੀ ਵੱਡੀ ਗੱਲ ਜੀ, ਗੱਜ ਕੇ ਆਖੋ ਵਾਹਿਗੁਰੂ। ਇਹ ਪਿਆਰ ਵਾਲਿਆਂ ਦੀਆਂ ਗੱਲਾਂ ਹੈਗੀਆਂ, ਕਥੱਕੜਾਂ ਦੀਆਂ ਗੱਲਾਂ ਨੀ ਇਹ ਹੈਗੀਆਂ ਜੀ। ਮਹਾਰਾਜ ਆਪਣਾ ਚਰਨ ਮੇਰੇ ਸਿਰ ਤੇ ਰੱਖੋ ਸੱਚੇ ਪਾਤਸ਼ਾਹ। ਹਾਂਜੀ, ਜਗ ਸਾਗਰ ਤੇ ਡੁੱਬਿਅਤ ਭਰੀਐ, ਸ਼ਰਨ ਰਾਖੋ ਦੋਸ਼ ਗਨ ਹਰੀਐ। ਤੇ ਮਹਾਰਾਜ ਤੁਹਾਡੀ ਕਿਰਪਾ ਤੋਂ ਬਗੈਰ ਮੈਂ ਇਸ ਸੰਸਾਰ ਰੂਪੀ ਸਮੁੰਦਰ ਵਿੱਚ ਡੁੱਬ ਜਾਣਾ, ਤੇ ਕਿਰਪਾ ਕਰੋ ਮੇਰੇ ਦੋਸ਼ ਦੂਰ ਕਰ ਦਿਓ ਤੇ ਮੈਨੂੰ ਸੰਸਾਰ ਸਮੁੰਦਰ ਤੋਂ ਤਾਰ ਲਵੋ ਮਹਾਰਾਜ, ਤਾਰ ਲਵੋ। ਅਵਸਥਾ ਤੋਂ ਉਹਦੀ ਹੱਥ ਤੇ ਸਿਰ, ਉਹਦੇ ਸਿਰ ਤੇ ਹੱਥ ਰੱਖਿਆ ਉਦੋਂ ਹੀ ਬਣ ਗਈ ਆ ਜੀ। ਅਵਸਥਾ ਬਣਨ ਤੇ ਵੀ ਬੇਨਤੀਆਂ ਕਰੀ ਜਾਣੀਆਂ ਜੀ ਸਿੱਖ ਨੇ ਜੀ। ਹਾਂਜੀ, ਆਪਾਂ ਵੀ ਕਰੀਏ ਬੇਨਤੀ, ਮੋਹੇ ਗਰੀਬ ਕੋ ਲੈ ਹੋਰ ਲਾਏ, ਮੋਹੇ ਗਰੀਬ ਕੋ ਲੈ ਹੋਰ ਲਾਏ, ਮੋਹੇ ਗਰੀਬ ਕੋ ਲੈ ਹੋਰ ਲਾਏ, ਮੋਹੇ ਗਰੀਬ ਕੋ ਇੱਕ ਗੱਲ ਚੇਤਾ ਰੱਖਣੀ, ਜਦੋਂ ਗਰੀਬ ਸ਼ਬਦ ਵਰਤਣਾ ਨਾ, ਸੱਚੀ ਮੁੱਚੀ ਆਪਣੇ ਆਪ ਨੂੰ ਗਰੀਬ ਸਮਝਣਾ ਜੀ, ਫਿਰ ਵੇਖਿਓ ਫਿਰ ਗੱਲ ਬਣ ਜਾਏਗੀ। ਫਿਰ ਕੀ ਪਤਾ ਮਹਾਰਾਜ ਸਾਨੂੰ ਆਪਣੇ ਚਰਨਾਂ ਨਾਲ ਰਲਾ ਹੀ ਲੈਣ ਜੀ। ਉਹ ਤੇ ਬੇਨਤੀ ਕਰਨ ਦਿਆ, ਮਹਾਰਾਜ ਮੇਰੇ ਸਿਰ ਤੇ ਆਪਣਾ ਚਰਨ ਰੱਖੋ, ਮੈਂ ਤਾਂ ਉੱਠਣਾ ਹੁਣ ਜੀ, ਮੈਂ ਉੱਠਣਾ ਹੀ ਤਾਂ ਜੀ। ਵੇਖੋ ਕਿੱਡੀ ਉਹਦੇ ਤੇ ਮਿਹਰ ਹੋ ਗਈ ਜੀ, ਤੇ 100 99 ਭੱਜ ਗਏ ਜੀ ਉਹਦੇ ਵਿੱਚੋਂ ਜੀ। ਹੈਂ, ਇੱਕ ਰਹਿ ਗਿਆ, ਇੱਕ ਨੇ ਕਿੱਡੀ ਵੱਡੀ ਕਿਰਪਾ ਪ੍ਰਾਪਤ ਕਰ ਲਈ ਜੀ। ਮੈਂ ਪਹਿਲਾਂ ਹੀ ਬੇਨਤੀ ਕੀਤੀ ਤੇ ਚੋਜ ਰੱਖਿਆ ਸੀ ਗੁਰੂ ਜੀ ਨੇ ਜੀ। ਹਾਂਜੀ, ਕਰੋ ਅਰਦਾਸ, ਜੋੜੋ ਹੱਥ, ਮੋਹੇ ਗਰੀਬ ਕੋ ਲੈ ਹੋਰ ਲਾਏ, ਮੋਹੇ ਗਰੀਬ ਕੋ ਲੈ ਹੋਰ ਲਾਏ, ਮੋਹੇ ਗਰੀਬ ਕੋ ਬੇਨਤੀਆਂ ਕਰਦੇ ਰਿਹਾ ਕਰੋ। ਜੇ ਇਹ ਪੰਕਤੀ ਰੋਜ਼ ਹੀ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਬੋਲਦਿਆ ਕਰੋ ਤਾਂ ਵੀ ਬੜਾ ਭਲਾ ਹੋਏਗਾ ਜੀ ਤੁਹਾਡਾ ਜੀ। ਪਰ ਕਿੱਥੋਂ ਚੇਤਾ ਰਹਿੰਦਾ ਜੀ, ਜਦੋਂ ਅਸੀਂ ਮਹਾਰਾਜ ਨੂੰ ਨਮਸਕਾਰ ਕਰਦੇ ਉਹਨਾਂ ਤੇ ਹੋਰ ਗੱਲਾਂ ਹੀ ਨਹੀਂ ਖਹਿੜਾ ਛੱਡਦੀਆਂ ਜੀ ਸਾਡਾ ਜੀ। ਇਹ ਅਰਦਾਸ ਬੇਨਤੀ ਕਰਿਆ ਕਰੋ, ਮੋਹੇ ਗਰੀਬ ਕੋ ਲੈ ਹੋਰ ਲਾਏ, ਮੋਹੇ ਗਰੀਬ ਕੋ ਲੈ ਹੋਰ ਲਾਏ, ਮੋਹੇ ਗਰੀਬ ਕੋ ਲੈ ਹੋਰ ਲਾਏ, ਮੋਹੇ ਗਰੀਬ ਕੋ ਲੇ ਹੋਰ
सच्चे पातशाह अगे उन्हें बेनती की, महाराज एक कृपा कर दियो, मेरे सिर ते अपना चरण रखो महाराज, मेरे सिर ते चरण रखो। आ गल ते आपां शायद कदी भी नहीं सुनी जी, भी सतगुरु ने किसे दे सिर ते अपना चरण रखिया जी। वह पहला मंग चू चखा जी, सारा कुछ बचन लै चुका जी गुरु जी को जी। हां जी, त्याग्यो बिपर जात हंकारा, लख सतगुर उर सरल सुधारा। जात दा हंकार ते उदों ही ओरा दूर हो चुका ही जदों सिर ते हथ रखता हैगा जी। सरल सुभाव जदों गुरु साहब ने ओदा वेख्या, पग पंकज दिज के सिर लायो, फिर गुरु साहब नूं हुण मेहर करनी पैणी ही जी, बचन कीता हैगा जी। धन गुरु तेग बहादुर साहब जी ने हौली जी अपना चरण चुकिया, ते ब्राह्मण दे सिर ते लाया जी चरण जी। वेखो दी किस्मत जी, ए विरले ही ने जी, विरले जी किरपा लैण आले भी ऐ उहदे सिर ते चरण लाया, ते कीता पता की जी उहदे सिर ते चरण रख के। हांजी, जन्म मरण को भरम मिटायो, गज के आखो वाहेगुरू वाहेगुरू। बस ओहदा जमना मरना खत्म कर दिता जी गुरु जी ने जी। और तो बाद ना वो जम्मिया ते ना वो मरिया, गुरु साहब ने 84 लाख जून दा चक्कर एक छिन च खत्म कीता जी। ओहदा जी एक छिन विच 84 लाख जून दा चक्कर ही खत्म करता जी। 84 लाख की गिनती करके वेखो किन्ना टाइम लगता जी। 1, 2, 3, 4, 5, 6, 7, 8, 9, 10 मुकदी जी किते जी। हाँ जी, मसा ही है तुही बोल के लख तक गिनती कर सको जी, मसा ही है जी। हाँ जी, ते बोलन लगे इन्ना टाइम लगता, ते उन्हें जन्म लैन लग्या कितना टाइम लगता होगा जी। हाँ जी, जुगां दी खेड है गई, जुगां दी जी। 84 लाख जून विच जमना मरना जुगां दी खेड है, जुगां दी। हाँ जी, एक खिन विच उहदा जुगां जुगां दा जमना ते मरना गुरु जी ने मिटा दिता जी। उहदा जी किड्डी वड्डी ओहदे ते कृपा कीती। जोड़ो हाथ ते आखो, मोहे गरीब को ले हो रलाए, मोहे गरीब को ले हो रलाए, मोहे गरीब को ले हो रलाए, गरीब को ले हो रलाए। अंदरों बेनती करो, अंदरों ए नहीं भी फॉर्मेलिटी करनी पिछों पिछों बोल के टाइम सारी जाना, नहीं, महा महा टाइम लिया, जोड़ लो भावना है। अंदरों बेनती कर दिया गुरु जी ने जी, मोहे गरीब को ले हो रलाए, मोहे गरीब को ले हो रलाए, मोहे गरीब को ले हो रलाए, मोहे गरीब को ले हो रलाए। हाँ जी, पुन सतगुर बड़ जग कर आयो, ते जीवत हरियो बिपर गुर सिमरियो, वाहिगुरु जीवत रहियो। जमण मरना ते उस ब्राह्मण दा मका दिता जी। भाई संतोख सिंह जी कहिंदे, जिन्ना चिर तक उह बंदा जिंदा रहा ना जी, उह सारी उमर ही गुरु जी नूं याद करदा रहा जी। मनुखा शरीर ते सफला हो गया जी उहदा, ते उर तों बाद जमणा मरना मुक गया, जोत रब दी जोत च लीन करती जी उहदी जी। पुन सतगुर, पुन सतगुर बड़ जग कर आयो, हुण इस टिलवा पिंड विच महाराज ने वड्डा जग करवाया जी, वड्डा जग करवाया जी। हां जी, सब संगत मन भावत खायो, महाराज ने सिखा नू आख्या, भाई एहो जा लंगर तैयार करो, एहो जा लंगर तैयार करो जेड़ा इस पिंड दे लोकां कदी छकिया ही ना होवे। कहन लगे जी, गज के आखो वाहेगुरू वाहेगुरू। है गुरु जी दी सोच किड्डी विशाल है, किन्नी वड्डी जी गुरु जी दी सोच।
ਤੇ ਸਾਡੇ ਤੇ ਬੰਦੇ ਕਹਿੰਦੇ ਦਾਲ ਤੋਂ ਤਾਂ ਨਾ ਉੱਠੋ ਕਹਿਣ ਲੱਗੇ। ਗੁਰੂ ਸਾਹਿਬ ਦਾ ਗੁਰਪੁਰਬ ਤੇ ਕਾਖੇ ਦੀ ਇਹੋ ਜਿਹੀ ਦਾਲ ਪ੍ਰਸ਼ਾਦਾ ਹੀ ਚਾਹੀਦਾ। ਅਸੀਂ ਕਿਹਾ ਵੀ ਜਦੋਂ ਹੋਊਗਾ ਨਾ ਤੇਰੇ ਪੋਤਰੇ ਦਾ ਜਨਮ ਦਿਨ ਉਦੋਂ ਤੂੰ ਬਣਾਈ ਦਾਲ, ਅਸੀਂ ਤੇ ਆਪਣੇ ਗੁਰੂ ਜੀ ਦਾ ਗੁਰਪੁਰਬ ਪੂਰੀ ਰੀਝ ਨਾਲ ਮਨਾਵਾਂਗੇ ਜੀ। ਹਾਂਜੀ ਮਹਾਰਾਜ ਕਹਿੰਦੇ ਇਹੋ ਜਿਹਾ ਲੰਗਰ ਛਕਾਓ, ਇਹੋ ਜਿਹਾ ਛਕਾਓ ਜਿਹੜਾ ਇੰਨਾ ਛਕਿਆ ਨਾ ਹੋਵੇ ਪਹਿਲਾਂ ਕਹਿਣ ਲੱਗੇ। ਦੁਬਾਰਾ ਪੰਕਤੀ ਪੜ੍ਹ ਕੇ ਸੁਣਾਓ। ਸਭ ਸੰਗਤ ਮਨ ਭਾਵਤ ਖਾਇਓ, ਸੰਗਤ ਮਨ ਭਾਉਂਦਾ ਛਕੇ ਕਹਿਣ ਲੱਗੇ, ਜਿਹਦਾ ਜੋ ਜੀ ਕਰਦਾ ਉਹ ਛਕੇ, ਇਹੋ ਜਿਹਾ ਲੰਗਰ ਬਣਾਓ ਜੀ। ਹਾਂਜੀ ਜਿਹਦਾ ਜੋ ਜੀ ਕਰਦਾ ਉਹ ਛਕੇ ਕਹਿਣ ਲੱਗੇ। ਹਾਂਜੀ ਨਿਕਟ ਗ੍ਰਾਮ ਦਿਜ ਆਦਿਕ ਸਾਰੇ, ਮਹਾਰਾਜ ਕਹਿੰਦੇ ਸੱਦੋ ਜਿਹੜੇ ਨਣੀ ਨਵੇਂ ਭੱਜ ਗਏ ਸੀਗੇ, ਕੱਜ ਕੇ ਆਖੋ ਵਾਹਿਗੁਰੂ। ਉਹ ਜਿਹੜੇ ਕਹਿੰਦੇ ਨਾ ਅਸੀਂ ਨੀ ਲੈਣਾ, ਉਹਨਾਂ ਨੜੀ ਨਵਿਆਂ ਨੂੰ ਸੱਦੋ ਕਹਿਣ ਲੱਗੇ ਹੋਣਾ, ਹੋਰ ਆਸੇ ਪਾਸੇ ਦੇ ਬ੍ਰਾਹਮਣ ਸੱਦੋ ਕਹਿਣ ਲੱਗੇ। ਉਹਨਾਂ ਨੂੰ ਪਤਾ ਲੱਗੇ ਗੁਰੂ ਨਾਨਕ ਦੇ ਘਰ ਦਾ ਲੰਗਰ ਕਿੰਨਾ ਵੱਡਾ ਹੁੰਦਾ ਕਹਿਣ ਲੱਗੇ। ਵੇਖੋ ਨਾ ਜੀ ਸਾਡਾ ਗੁਰੂ ਏਡਾ ਵੱਡਾ, ਤੇ ਅਸੀਂ ਕੀ ਆਖੀਏ ਜੀ, ਨਾ ਜੀ ਨਾ ਮਾਵਾਂ ਦੀ ਦਾਲ ਤੋਂ ਤਾਂ ਨੀ ਉੱਠਣਾ ਜੀ ਅਸੀਂ ਜੀ। ਹੈ ਜੇ ਮੈਂ ਇਹ ਗੱਲਾਂ ਕਥਾ ਚ ਨਾ ਆਖਾਂ ਤੇ ਭਰਮ ਨੀ ਦੂਰ ਹੋਏਗਾ ਜੀ। ਹਾਂਜੀ ਉਹ ਮਨਾਂ ਚ ਓਨੀਆਂ ਕੀ ਗੱਲਾਂ ਰਹਿ ਜਾਣਗੀਆਂ ਜੀ। ਮੈਂ ਅੱਗੇ ਵੀ ਤੁਹਾਡੇ ਨਾਲ ਬੜੀ ਵਾਰੀ ਬਚਨ ਸਾਂਝਾ ਕੀਤਾ, ਸਮਾਂ ਆਉਂਦਿਆ ਭਗਤ ਜੀ ਭਗਤ ਗੁਰ ਕਿਰਪਾਲ ਸਿੰਘ ਜੀ ਹਰਿਆਣੇ ਚ ਜਾ ਕੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਂਦੇ ਹੁੰਦੇ ਸੀ, 40 ਪੀਪੇ ਦੇਸੀ ਘਿਓ ਦੇ ਕੜਾਹ ਪ੍ਰਸ਼ਾਦ ਦੇ ਬਣਾਏ ਜੀ। ਵੇਖਣ ਵਾਲੇ ਨੇ ਤਰਕ ਕੀਤੀ ਵੀ ਹੈ 40 ਪੀਪੇ ਦੇਸੀ ਘਿਓ ਦਾ ਕੜਾਹ ਪ੍ਰਸ਼ਾਦ ਬਣਾ ਤਾ। ਸਮਾਪਤੀ ਤੋਂ ਬਾਅਦ ਸਾਰਿਆਂ ਨੂੰ ਆਵਾਜ਼ ਦਿੱਤੀ ਉਹਨਾਂ, ਇੱਥੇ ਤੇ ਲਓ ਤੁਹਾਡੇ ਘਰ 'ਚ ਜਿਹੜੇ ਭਾਂਡੇ ਹੈਗੇ ਲੈ ਆਓ ਕਹਿਣ ਲੱਗੇ। ਗਰੀਬ ਝੋਪੜ ਪੱਟੀਆਂ ਵਾਲੇ ਆਏ ਸੀ, ਉਹਨਾਂ ਕਿਸੇ ਨੂੰ ਬਾਲਟੀ ਲੱਭੀ, ਕਿਸੇ ਨੂੰ ਪਤੀਲਾ ਲੱਭਾ, ਭਰ ਭਰ ਕੇ ਦਿੱਤੇ ਜੀ। ਹਾਂਜੀ ਕੜਾਹ ਤੇ ਕੜਾਹ ਪ੍ਰਸ਼ਾਦ ਦੀ ਦੇਖ ਤੇ ਕਿਲੋ ਘਿਓ ਦੀ ਨੀ ਮਾਰ ਹੁੰਦੀ ਜੀ, 40 ਪੀਪੇ ਦੇਸੀ ਘਿਓ ਦੇ ਕੜਾਹ ਪ੍ਰਸ਼ਾਦ ਦੀ ਦੇਖ। ਉਹ ਜਿਹੜਾ ਸ਼ੰਕਾਲੂ ਤਰਕ ਕਰ ਰਿਹਾ ਸੀ ਨਾ ਜੀ ਗੁਰਮੁਖ, ਉਹਨੇ ਫਿਰ ਪੁੱਛ ਹੀ ਲਿਆ ਵੀ ਇਹ ਕੀ, ਉਹਦੀ ਬਾਂਹ ਫੜੀ ਤੇ ਲੈ ਗਏ ਝੋਪੜ ਪੱਟੀ ਵਿੱਚ ਜੀ। ਹੈ ਤੇ ਵੇਖਿਆ ਬੱਚੇ ਖੁਸ਼ ਹੋਏ ਤੇ ਬੁੱਕ ਭਰੇ ਤੇ ਕੜਾਹ ਪ੍ਰਸ਼ਾਦ ਛਕਣ ਦਏ ਜੀ। ਕਹਿਣ ਲੱਗੇ ਇਸ ਸਾਲ ਇਹਨਾਂ ਛਕਿਆ ਗੁਰੂ ਕਾ ਲੰਗਰ, ਤੇ ਹੁਣ ਵੇਖੀ ਅਗਲੇ ਸਾਲ ਇਹ ਆਪ ਤਰੀਕ ਪੁੱਛਣਗੇ ਵੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਕਦੋਂ ਆ ਰਿਹਾ ਜੀ, ਆਪ ਪੁੱਛਣਗੇ ਸਾਡੇ ਕੋਲੋਂ ਵੀ ਗੁਰਪੁਰਬ ਕਦੋਂ ਆ ਰਿਹਾ ਜੀ। ਹੈ ਕਹਿਣ ਲੱਗੇ ਕੱਲਾ ਗੁਰੂ ਨਾਨਕ ਸਾਹਿਬ ਤੁਹਾਡੇ ਥੋੜੀ ਹੈਗੇ, ਇਹਨਾਂ ਦੇ ਵੀ ਹੈਗੇ ਜੀ, ਇਹਨਾਂ ਦੀ ਗਰੀਬੀ ਕਿਵੇਂ ਦੂਰ ਹੋਣੀ ਜੀ। ਹੈ ਢਿਲਵਾਂ ਪਿੰਡ ਦੇ ਲੋਕ ਗਰੀਬ ਬੜੇ ਸੀ, ਮਹਾਰਾਜ ਕਹਿੰਦੇ ਉਹ ਛਕਾਓ ਜਿਹੜਾ ਇਹਨਾਂ ਕਦੀ ਵੀ ਨਾ ਛਕਿਆ ਹੋਏ ਜੀ, ਮਨ ਭਾਉਂਦਾ ਛਕਣ ਜਿਹਦਾ ਦੋ ਜੀ ਕਰੇ ਨਾ ਉਹ ਛਕੇ ਕਹਿਣ ਲੱਗੇ। ਤੇ ਆਸੇ ਪਾਸੇ ਦੇ ਬ੍ਰਾਹਮਣਾਂ ਨੂੰ ਵੀ ਸੱਦੋ, ਉਹਨਾਂ ਨੂੰ ਪਤਾ ਲੱਗੇ ਗੁਰੂ ਨਾਨਕ ਸਾਹਿਬ ਦੇ ਘਰ ਦਾ ਲੰਗਰ ਕਿੰਨਾ ਵੱਡਾ ਹੁੰਦਾ ਜੀ। ਆ 300 ਸਾਲਾਂ ਭਾਵੇਂ ਗੁਰੂ ਸਾਹਿਬ ਕਿਸੇ ਕੋਲੋਂ ਵੀ ਸੇਵਾ ਲੈ ਲੈਣ, 300 ਸਾਲਾਂ ਸੀ ਹਜ਼ੂਰ ਸਾਹਿਬ ਤੇ ਇੱਕ ਮਹਾਤਮਾ ਨੇ 300 ਪ੍ਰਕਾਰ ਦਾ ਹੀ ਪ੍ਰਸ਼ਾਦਾ ਤਿਆਰ ਕੀਤਾ ਸੀਗਾ ਜੀ, 300 ਪ੍ਰਕਾਰ ਦਾ ਹੀ, ਹੁਣ ਵੇਖ ਲਓ। ਹਾਂਜੀ 36 ਪ੍ਰਕਾਰ ਦਾ ਤੇ ਤੁਸੀਂ ਸੁਣਿਆ, ਤੇ ਗੁਰੂ ਨਾਨਕ ਸਾਹਿਬ ਦੇ ਘਰ 300 ਪ੍ਰਕਾਰ ਦਾ ਵੇਖ ਵੀ ਲਓ ਜੀ ਤੁਸੀਂ ਜੀ, ਤੁਹਾਨੂੰ ਵਿਖੇਗਾ ਵੀ ਜੀ। ਹਾਂਜੀ ਵਧੀਆ ਲੰਗਰ ਤਿਆਰ ਕਰਵਾਇਆ ਗੁਰੂ ਜੀ ਨੇ। ਹਾਂਜੀ ਪਾਠ ਪਾਠ ਨਾਰ ਨਿਜ ਨਿਕਟ ਹਕਾਰੇ, ਮਹਾਰਾਜ ਨੇ ਫਿਰ ਸੁਨੇਹੇ ਭੇਜੇ ਜੀ, ਸੁਨੇਹੇ ਭੇਜੇ। ਮਹਾਰਾਜ ਕਹਿੰਦੇ ਸੁਨੇਹਾ ਦੇ ਦਿਓ ਦੂਰ ਦੂਰ ਤੱਕ, ਗੁਰੂ ਕਾ ਲੰਗਰ ਹੈ, ਸੁਨੇਹਾ ਦੇ ਦਿਓ ਦੂਰ ਦੂਰ ਤੱਕ। ਸੁਨੇਹੇ ਦੇ ਦੇ ਕੇ ਬੰਦਿਆਂ ਨੂੰ ਸੱਦਿਆ ਗੁਰੂ ਜੀ ਨੇ ਜੀ। ਹਾਂਜੀ ਸਭ ਕੋ ਭੋਜਨ ਦੇ ਪਕਵਾਨਾ, ਤੇ ਸਾਰਿਆਂ ਨੂੰ ਕਵੱਡਿਓ ਹੀ ਭੋਜਨ ਛਕਾਇਆ ਜੀ। ਤੇ ਹੁਣ ਅਗਲੀ ਗੱਲ ਬੜੇ ਧਿਆਨ ਨਾਲ ਸੁਣਿਓ, ਐ ਲੱਕ ਸਿੱਧੇ ਕਰੋ, ਸਾਵਧਾਨ ਹੋਵੋ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਹਾਂਜੀ ਪੂਪ ਪੂਰੀ ਕਾ ਸਵਾਦ ਮਹਾਨਾ, ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਲਿਖਦੇ ਲੰਗਰ ਤੇ ਸਾਰਾ ਸਵਾਦ ਸੀ ਕਹਿਣ ਲੱਗੇ, ਪਰ ਖੀਰ ਤੇ ਮਾਲ ਪੂੜੇ ਬੜੇ ਸਵਾਦ ਸੀ ਕਹਿਣ ਲੱਗੇ। ਹੈਂ ਜੋ ਮਹਾਰਾਜ ਨੇ ਛਕਾਏ ਜੀ, ਕੀ ਦੀ ਖੀਰ ਤੇ ਮਾਲ ਪੂੜੇ, ਉਹ ਤੇ ਜ਼ਿਆਦਾ ਹੀ ਸਵਾਦ ਸੀ ਨਾ ਕਹਿਣ ਲੱਗੇ। ਪੂਪ ਪੂਰ ਕਾ ਸਵਾਦ ਮਹਾਨਾ, ਕਹਿਣ ਲੱਗੇ ਮਾਲ ਪੂੜੇ ਪੂੜੀਆਂ ਤੇ ਖੀਰੇ ਤੇ ਬਹੁਤੇ ਹੀ ਵਧੀਆ ਸੀਗੇ ਜੀ।
ਬਹੁਤੇ ਵਧੀਆ ਸੀ, ਮਾਫ ਕਰਿਓ, ਲੰਗਰ ਦੇ ਨਾਂ ਤੇ ਇੰਨਾ ਬੁਰਾ ਕੰਮ ਕੀਤਾ ਜਾ ਰਿਹਾ ਵੀ ਛੱਡ ਹੀ ਦਿਓ ਗੱਲਾਂ ਜੀ। ਹਾਂਜੀ, ਉਹ ਹੋ ਗਿਆ ਜੀ, ਆਪਣਾ ਸਿੰਘ ਬੈਠਾ ਸੀਗਾ ਜੀ ਲੰਗਰ ਚ ਕੋਈ, ਤੇ ਪ੍ਰਸ਼ਾਦਾ ਕਾਲਾ ਤੇ ਸੜਿਆ ਜੀ, ਉਹਦੇ ਹੱਥ ਤੇ ਜਦੋਂ ਰੱਖਿਆ ਤੇ ਉਹਨੇ ਥਾਲ ਚ ਰੱਖ ਲਿਆ ਤੇ ਫਿਰ ਹੱਥ ਕੀਤਾ ਜੀ, ਤੇ ਉਹ ਫਿਰ ਉਹਨੂੰ ਉਹੋ ਜਿਹਾ ਹੀ ਆ ਗਿਆ ਜੀ। ਵੈਸੇ ਤੇ ਲੰਗਰ ਵਿੱਚ ਜੋ ਜੋ ਬਣੇ ਛਕਣਾ ਚਾਹੀਦਾ, ਮੈਂ ਇਹ ਨਹੀਂ ਕਹਿੰਦਿਆਂ, ਇਹ ਅਸੀਂ ਦੂਜਿਆਂ ਨੂੰ ਤਾਂ ਕਹਿ ਦਿੰਦੇ ਵੀ ਲੰਗਰ ਚ ਜੋ ਬਣਿਆ ਉਹ ਛਕਣਾ ਚਾਹੀਦਾ, ਤੇ ਸਾਡਾ ਫਰਜ਼ ਨਹੀਂ ਹੈਗਾ ਵਧੀਆ ਲੰਗਰ ਬਣਾਉਣ ਦਾ ਜੀ, ਆਪਣਾ ਫਰਜ਼ ਵੀ ਬੰਦਾ ਸਮਝੇ ਨਾ ਜੀ ਫਿਰ ਜੀ। ਹਾਂਜੀ, ਉਹ ਬੰਦਾ ਕਹਿਣ ਲੱਗਾ ਬਾਬਾ ਜੀ ਕੋਈ ਇਸ ਗੁਰਪੁਰਬ ਦਾ ਵੀ ਪ੍ਰਸ਼ਾਦਾ ਦੇ ਦਿਓ ਕਿ ਪਿਛਲੇ ਗੁਰਪੁਰਬ ਦੇ ਛਕਾਈ ਜਾਣੇ ਇੱਥੇ ਸਾਨੂੰ ਜੀ, ਕੋਈ ਇਸ ਗੁਰਪੁਰਬ ਦਾ ਵੀ ਦੇ ਦਿਓ ਕਹਿਣ ਲੱਗਾ ਜੇ ਤਿਆਰ ਹੋਇਆ ਤੇ। ਹਾਂਜੀ, ਤੁਸੀਂ ਹੁਣ ਹਿਸਾਬ ਲਾ ਲਓ ਵੀ ਕਿੱਥੇ ਕੰਮ ਪਹੁੰਚ ਗਿਆ ਜੀ ਸਾਡਾ ਜੀ। ਗੁਰੂ ਘਰ ਦਾ ਪਵਿੱਤਰ ਕਾਰਜ, ਮਹਾਰਾਜ ਕਹਿੰਦੇ ਯਾਦ ਕਰੇ ਪ੍ਰਸ਼ਾਦਾ ਛਕ ਗਏ, ਢਿਲਵਾਂ ਪਿੰਡ ਦਿਆਂ ਨੂੰ ਪਤਾ ਲੱਗੇ ਗੁਰੂ ਨਾਨਕ ਸਾਹਿਬ ਦੀ ਸੰਗਤ ਇਸ ਪਿੰਡ ਵਿੱਚ ਆਈ ਹੈਗੀ ਜੀ। ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਲੰਗਰ ਪਕਾਇਆ ਮਹਾਰਾਜ ਉਹਦੇ ਵਿੱਚੋਂ ਦੱਸਦੇ ਇਸ ਪ੍ਰਕਾਰ, ਕਹਿਣ ਲੱਗੇ ਪੂੜੇ ਮਾਲ ਪੂੜੇ ਪੂੜੀਆਂ ਤੇ ਖੀਰ ਬਹੁਤ ਹੀ ਸਵਾਦ ਸੀਗੇ ਕਹਿਣ ਲੱਗੇ। ਹਾਂਜੀ, ਇਸ ਪ੍ਰਕਾਰ ਕਰ ਤਹਾਂ ਨਿਹਾਲ, ਇਹਦਾ ਮਤਲਬ ਸਾਉਣ ਦਾ ਮਹੀਨਾ ਚੱਲ ਰਿਹਾ ਹੋਣਾ ਜੀ ਉਦੋਂ ਜੀ, ਹੈਂ ਜਿਹੜੇ ਮਾਲ ਪੂੜੇ ਗੁਰੂ ਸਾਹਿਬ ਨੇ ਬਣਵਾਏ ਜੀ। ਇਸ ਤਰੀਕੇ ਨਾਲ ਸੱਚੇ ਪਾਤਸ਼ਾਹ ਨੇ ਸਭ ਨੂੰ ਨਿਹਾਲ ਕੀਤਾ, 100 ਕਪਲਾ ਗਾਂ ਤੇ ਪਿੰਡ ਦੇ ਬੰਦਿਆਂ ਨੂੰ ਦੇ ਦਿੱਤੀ ਜੀ, ਤੇ ਲੰਗਰ ਛਕਾ ਕੇ ਆਸੇ ਪਾਸੇ ਦੇ ਬੰਦਿਆਂ ਨੂੰ ਵੀ ਨਿਹਾਲ ਕਰ ਦਿੱਤਾ ਜੀ। ਹਾਂਜੀ, ਕਰਿਓ ਕੂਚ ਸਤਿਗੁਰੂ ਕਿਰਪਾ, ਤੇ ਮਾਇਆ ਵੀ ਗੁਰੂ ਸਾਹਿਬ ਨੇ ਵੰਡੀ ਜੀ ਗੁਰੂ ਤੇਗ ਬਹਾਦਰ ਸਾਹਿਬ ਨੇ। ਇੱਥੋਂ ਫਿਰ ਢਿਲਵੇਂ ਪਿੰਡ ਨੂੰ ਨਿਹਾਲ ਕਰਕੇ ਸੱਚੇ ਪਾਤਸ਼ਾਹ ਅੱਗੇ ਵਧੇ ਜੀ। ਹਾਂਜੀ, ਵੇਖ ਲਓ 99 ਬੰਦੇ ਤੇ ਉਰੋਂ ਭੱਜ ਗਏ ਹੈਗੇ ਜੀ। ਇੱਕ ਬੱਚਿਆ ਉਹਨੇ ਪਰਉਪਕਾਰ ਸੋਚਿਆ, ਗੁਰੂ ਸਾਹਿਬ ਨੇ ਕਿੱਡੀ ਵੱਡੀ ਉਹਦੇ ਤੇ ਮਿਹਰ ਕਰਤੀ, ਤੇ ਲੰਗਰ ਦੀ ਤੇ ਕਮਾਲ ਹੀ ਕਰਤੀ ਜੀ ਗੁਰੂ ਸਾਹਿਬ ਨੇ ਜੀ। ਹਾਂਜੀ, ਹੁਣ ਇਹਦੇ ਤੋਂ ਅੱਗੇ ਜੋ ਪ੍ਰਸੰਗ ਹੋਏਗਾ ਉਹ ਆਪਾਂ ਕੱਲ੍ਹ ਨੂੰ ਸੁਣਾਂਗੇ। ਸਾਧ ਸੰਗਤ ਜੀ, ਇਹ ਸਾਰਾ ਕੁਝ ਆਪਾਂ ਸੁਣਨਾ ਵੀ ਹੈ ਅਤੇ ਸਾਰਾ ਕੁਝ ਸਿੱਖਣਾ ਵੀ ਹੈ ਜੀ। ਜਿੱਥੇ ਨਾਮ ਜਪਣਾ ਸਿੱਖਣਾ ਹੈ, ਚਲੋ ਗੁਰੂ ਸਾਹਿਬ ਦੀ ਮਿਹਰ ਨਾਲ ਹੀ ਸਾਰਾ ਕੁਝ ਆਉਂਦਾ, ਉੱਥੇ ਇਹਨਾਂ ਗੱਲਾਂ ਦਾ ਵੀ ਆਪਾਂ ਬੜਾ ਧਿਆਨ ਰੱਖਣਾ ਜੀ, ਬਹੁਤ ਧਿਆਨ ਰੱਖਣਾ। ਸਾਦਗੀ ਦਾ ਭੋਜਨ ਚਾਹੀਦਾ, ਧਿਆਨ ਨਾਲ ਸੁਣਿਓ, ਸਾਦਗੀ ਦਾ ਭੋਜਨ ਚਾਹੀਦਾ, ਪਰ ਇਹ ਗੱਲ ਬੰਦਾ ਆਪਣੇ ਪੁੱਤ ਦੇ ਜਨਮ ਦਿਨ ਤੇ ਕਰਕੇ ਵਿਖਾਏ ਜੀ। ਫਾਇਦਾ ਤੇ ਤਾਂ ਜੇ ਉਸ ਦਿਨ ਕਿਉਂ ਹਲਵਾਈ ਆਉਂਦੇ ਜੀ ਘਰਾਂ ਚ, ਉਸ ਦਿਨ ਕਿਉਂ ਪੱਕਦਾ ਸਾਰਾ ਕੁਝ ਜੀ। ਹਾਂਜੀ, ਉਸ ਦਿਨ ਕਿਉਂ ਪੱਕੇ ਜੀ, ਉਸ ਦਿਨ ਵੀ ਕਹੋ ਵੀ ਦਾਲ ਨਾ ਗੁਜ਼ਾਰਾ ਕਰਦੇ ਹਾਂ ਜੀ। ਸਾਦਗੀ ਦਾ ਭੋਜਨ ਚਾਹੀਦਾ, ਠੀਕ ਹੈ ਛਕਣਾ ਚਾਹੀਦਾ, ਪਰ ਗੁਰੂ ਸਾਹਿਬਾਂ ਦੇ ਗੁਰਪੁਰਬਾਂ ਤੇ, ਸਤਿਗੁਰਾਂ ਦੇ ਗੁਰਪੁਰਬਾਂ ਤੇ, ਸਤਿਗੁਰਾਂ ਦੇ ਦਿਨਾਂ ਤੇ, ਖੁਸ਼ੀਆਂ ਵਾਲੇ ਦਿਨ, ਜੇ ਗੁਰੂ ਸਾਹਿਬ ਜੀ ਦੀ ਯਾਦ ਵਿੱਚ ਤੁਸੀਂ ਪਦਾਰਥ ਤਿਆਰ ਕਰੋਗੇ ਤੇ ਗੁਰੂ ਜੀ ਨੇ ਨਾਰਾਜ਼ ਨਹੀਂ ਹੋ ਜਾਣਾ ਤੁਹਾਡੇ ਤੋਂ ਜੀ, ਵੀ ਇਹ ਕਿਉਂ ਬਣਾ ਲਿਆ ਜੇ। ਇਸ ਕਰਕੇ ਬੜਾ ਸਾਵਧਾਨ ਹੋ ਕੇ ਬੜੀ ਵਿਚਾਰ ਕਰਨੀ ਅਸੀਂ ਹਰ ਗੱਲ ਦੀ ਜੀ, ਹਰ ਗੱਲ ਦੀ ਬੜੀ ਵਿਚਾਰ ਚਾਹੀਦੀ ਹੈ, ਹਰ ਗੱਲ ਨੂੰ ਪੂਰਾ ਘੋਖ ਕੇ ਵਿਚਾਰ ਕਰਕੇ ਫਿਰ ਡਿਸੀਜਨ ਲੈਣਾ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਸਮਾਂ ਵੱਧ ਹੋ ਗਿਆ। ਭਾਈ ਤਲਵਿੰਦਰ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਕੱਲ੍ਹ ਇੰਗਲੈਂਡ ਤੋਂ ਆਏ ਸੀਗੇ ਅਤੇ ਕਥਾ ਦੀ ਸੰਪੂਰਨਤਾਈ 'ਤੇ ਆਏ ਅਤੇ ਪੂਰੀ ਨਹੀਂ ਕਥਾ ਸੁਣੀ ਗਈ ਜੀ। ਇਹਨਾਂ ਦਾ ਫਿਰ ਫੁਰਨਾ ਹੈਗਾ ਵੀ ਪੂਰਾ ਬਹਿ ਕੇ ਸਮਾਂ ਰਹਿ ਕੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਖੁਸ਼ੀਆਂ ਮਾਣੀਏ। ਸੋ ਆਏ ਨੇ ਇੰਗਲੈਂਡ ਤੋਂ ਜੀ ਆਇਆਂ ਨੂੰ ਜੀ। ਸੱਚੇ ਪਾਤਸ਼ਾਹ ਸਭ ਸੰਗਤ ਤੇ ਮਿਹਰ ਕਰਨ, ਭੁੱਲਾਂ ਚੁੱਕਾਂ ਦੀ ਖਿਮਾ, ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।